वाहेगुरु जी का खालसा, वाहेगुरु जी की फतेह। सो सारी संगत जो वेख रही है, सारे नू वेलकम है जी आयान। सो आज अपना जिहड़े अपना जी वर्कशॉप लगनी है, ये सिमरन ते बेस्ड है, गुरबाणी का सिमरन। सो टुडे वी विल बी डूइंग अ वर्कशॉप ऑन सिमरन व्हिच इट वाज डन ऑन संडे, बट टुडे विल बी इन पंजाबी। सो अज का अपना सैशन जरा पंजाबी होगा, तो बड़ा बेसिक रखना आ जे साडे वीर जां भैणां कदी उन्होंने सिमरन का जाप नहीं किया, मेडिटेशन नहीं की, वो चाहते अपने मन दे विच थोड़ी शांति आ जाए, थोड़ा चाहते मैं फीलिंग रिलैक्स हो जाए, चाहते फिर मेरे आराम की फीलिंग आवे, महसूस होवे, उन्होंने वास्ते एक थोड़ा छोटा जा सैशन है, गुरु साहब कृपा करन। सो बेनती है जिहड़े घर बैठे आ, फिर जे हो सके फिर तुसीं भी नाल चौंकड़ा बैठ के तुसीं इद्दां दी जगह ते बैठ जिते तुसीं नाल नाल कर सकन, सो ये ज़्यादा वधिया होगा। फिर तुसीं उस तरह अपना आप तैयार कर लो, जे वीर भैण उदा वैसे नहीं सिर टकते आ तो बहुत वधिया होगा, फिर तुसीं आपां रुमाल लै के जां चुन्नी लै के जो भी है अपना थोड़ा अपना आपू सिर ढक लो, तो तैयारी में बह जाओ, तो फिर नाल कोशिश करो कि फिर इदा के छोटे छोटे जे स्टैप जे असी सारे कर सकते हैं, जिस ना सू गुड फीलिंग आवे तो मार के खुशियां भी मिल जाए नाल नाल, सो ये कोशिश करनी गुरु साहब कृपा कर। सो ये जो सैशन है ये सेम सैशन क्लास में किया जाता, जे गैर सिख या नॉन सिख्स वो भी आते हैं। सो ये जे जो गल्लां करनियां, जे तुसी सिख धर्म दे नहीं हैगे आ, तुसी होर किसी मत नूं फॉलो करते आ, नो प्रॉब्लम, तुसी फिर भी जो गल्लां ते होणियां अज तां बड़े सौखे पंजाबी सर पंजाबी च होणगियां, वह भी तुसी नाल नाल तुसी भी इहनूं अपना सकते, फॉलो कर सकते आ, तां तुहानूं भी होर शांति मिल सकती, होर चढ़ती कला आ सकती, होर महाराज की खुशियां मिल सकती, होर वाहिगुरु जी नाल रब जी का प्रेम मिल सकता है। सो अजकल जो करोना वायरस का हम ये महामारी चल रही है, बहुत सारे लोग घर च बैठे आ, कई लोग डिप्रैस हो रहे आ, जो वैसे बोर हो रहे आ, तो जो मन बोर हो जाता है तो बंदा ज़्यादा सोचने भी लग पाता है, चिंता बज दी है। सो इस करके कोशिश करनी फिर जिन्ना कु असी साड़ी बॉडी भी रिलैक्स रह सकते हैं, मन भी साड़ा रिलैक्स रह सकता है, तो अंदर शांति मिल जाए, अपना अपना अज ये अपना मेन मकसद आ। सो ये तीन भाग होणगे, सो तीन पार्ट होणगे इस जो अज असी करना आ सिमरन जाप करना आ। सो ये जरा पहला पार्ट आ वो हैगा गुरु नानक पातशाह जी नूं चेते करना। सो शुरू करन तो पहला सारे रल मिल के जिन्हां नूं पाठ हुंदा आ उह नाल नाल बोलो, तां जिन्हां नूं नहीं आउंदा कोई गल नहीं, एक तो जिहड़े शब्द तुहाडे नाल सांझे करने आ, बाहर लंबे कोई शब्द नहीं आप जी नाल सांझे करने, पर जे कोई इदां दा शब्द जिस ते लोड़ है नोट करन वाली तां कृपा करके तो नोट भी कर लो। सो आप को जे कोई फोन हैगा तो फोन विच से गुरबाणी शब्द कढ लो, जां लैपटॉप ते जां पेपर ते भी लिख सकदे, जे पूरा शब्द नहीं तुहाडे पहले पहले जिहड़े अक्खर फर्स्ट लैटर्स ऑफ द जिहड़ा वर्ड आ वो तुसीं नोट करके तो फिर बाद विच तुसीं कोशिश करो, बहुत वधिया। जे असीं उह एक छोटे छोटे एक दो शब्द चेते कर लीए तो बहुत वधिया होगा, पर कोई गल नहीं जे कोई बाणी नहीं चेते आउंदी किसी नूं फिकर ना करो, असीं उस वो एक बेसिक भी रखोंगे तो एक नै एक उतो नैक्सट लैवल भी रखोंगे। सो जिन्हें थोड़ी एक बाणी जो संगत में आँदी है वो सैकंड लैवल का कर सकते, जो फर्स्ट लैवल जिन्हें बिल्कुल नवे जे शुरू शुरुआत ही करनी है उन्होंने वास्ते अं कोशिश करोंगे फिर कोई कोई बड़े शब्द ना हो। सो वध असी सारे पार्टिसिपेट करना आ, सारे एवरीडे असी कर सकी सिमरन। सो बंदे जिम जाते आ, जिम क्यों जाते हैं, फिर मैं तकड़ा हो जावा, स्ट्रोंग बन जावा, अपनी सेहत का बंदा ख्याल रखता है, सेहत का बंदा ख्याल रखता, तो इतने तक बंदा जो जिम जाता वो अपने कपड़े भी उदा दा के जाता है, कोई बंदा पेंट शर्ट पा के टाई पा के तो नहीं बंदा जिम पर जाता है, तो जो जाता अपने एन यूनिफॉर्म के हिसाब न बंदा जाता, मतलब कपड़े उस हिसाब न
तरीके नाल अप्रोप्रिएट पाउंदा कपड़े पाउंदा। ਤਾਂ ਜਦੋਂ ਬੰਦਾ ਜਿਮ ਜਾਂਦਾ ਆ ਇਹ ਤਾਂ ਨਹੀਂ ਆ ਬੰਦਾ ਪਹਿਲਾਂ ਕਹਿੰਦੇ ਇੱਦਾਂ ਕਹਿੰਦੇ ਪਹਿਲਾਂ ਠੋਕ ਕੇ ਪਰੌਂਠੇ ਖਾ ਲਈਏ, ਚਾਰ ਪੰਜ ਪਰੌਂਠੇ ਖਾ ਲਏ ਉੱਪਰ ਦੇ ਕਈ ਕੁਛ ਮਿੱਠਾ ਵੀ ਖਾ ਲਏ ਲੱਡੂ ਖਾ ਲਏ, ਤਾਂ ਫਿਰ ਕਹਿੰਦੇ ਚਲੋ ਵੀਰ ਜੀ ਅੱਜ ਚੱਲੀਏ ਜਿੰਮ ਜਾਈਏ। ਤਾਂ ਜਿਹੜਾ ਸਿਆਣਾ ਬੰਦਾ ਕਹਿੰਦਾ ਦੇਖੋ ਭਾਅ ਜੀ ਆਪਣਾ ਰੂਟੀਨ ਦੇ ਹਿਸਾਬ ਨਾਲ ਜਿੰਮ ਦੇ ਹਿਸਾਬ ਨਾਲ ਪਹਿਲਾਂ ਅਸੀਂ ਜਿੰਮ ਜਾਈਏ, ਪਹਿਲਾਂ ਕੰਮ ਜਿੰਮ ਜਾਣਾ ਫਿਰ ਬਾਅਦ ਵਿੱਚ ਭਾਅ ਜੀ ਪਰੌਂਠੇ ਖਾ ਲਈਏ। ਕਹਿੰਦੇ ਕੀ ਗੱਲ? ਕਹਿੰਦੇ ਫਿਰ ਵੀਰ ਜੀ ਸੈਟਿੰਗ ਨਹੀਂ ਸਹੀ ਹੋਣੀ, ਤਾਂ ਭਾਰੀ ਚੀਜ਼ ਖਾ ਕੇ ਫਿਰ ਅਸੀਂ ਜਿੰਮ ਐਕਸਰਸਾਈਜ਼ ਕਰਨ ਕਸਰਤ ਕਰਨੀ ਜਿੰਮ ਜਾਣਾ ਉਹ ਗੱਲ ਨਹੀਂ ਬਣਨੀ। ਸੇਮ ਚੀਜ਼ ਦਾ ਅਸੀਂ ਆਪਣਾ ਸਿਮਰਨ ਕਰਨਾ ਜਾਂ ਗੁਰਬਾਣੀ ਦਾ ਜਾਪ ਕਰਨਾ, ਅੱਜ ਅਸੀਂ ਗੁਰਬਾਣੀ ਵਿੱਚੋਂ ਹੀ ਜੇ ਜਾਪ ਹੈ ਗੁਰਬਾਣੀ ਵਿੱਚੋਂ ਹੀ ਲੈਣੇ ਆ। ਤਾਂ ਜਦੋਂ ਸਿਮਰਨ ਕਰਨਾ ਆ ਗੁਰਬਾਣੀ ਦਾ ਜਾਪ ਕਰਨਾ ਆ ਤਾਂ ਉਹ ਵੀ ਬਹੁਤ ਜ਼ਰੂਰੀ ਹੈ, ਇਹਦਾ ਥੋੜ੍ਹੀ ਕੁ ਚੀਜ਼ਾਂ ਧਿਆਨ ਦੇਣ ਵਾਲੀ ਚੀਜ਼ਾਂ ਆ। ਸੇਮ ਚੀਜ਼ ਦਾ ਜਿੰਮ ਜਾਂਦਾ ਬੰਦਾ ਨੋਟ ਕਰਿਓ, ਜਿਹੜੇ ਜਿੰਮ ਜਾਂਦੇ ਆ ਕੰਮ ਤੋਂ ਪਹਿਲਾਂ ਲੋਕ ਜਾਂਦੇ ਆ ਤਾਂ ਕੰਮ ਤੋਂ ਬਾਅਦ ਜਾਂਦੇ ਆ, ਕੰਮ ਤੋਂ ਪਹਿਲਾਂ ਤਾਂ ਕੰਮ ਤੋਂ ਬਾਅਦ ਲੋਕ ਜਿੰਮ ਜਾਂਦੇ ਆ। ਹੁਣ ਨੋਟ ਕਰਿਓ ਜਿਹੜੇ ਕੰਮਾਂ 'ਤੇ ਜਾਂਦੇ ਆ, ਹੁਣ ਕੰਮ ਦੇ ਟਾਈਮ ਦੇ ਵਿੱਚ ਜਿੰਮ ਜਾ ਨਹੀਂ ਸਕਦੇ, ਪਰ ਮਤਲਬ ਉਹ ਤੜਕੇ ਉੱਠਦੇ ਆ। ਬਹੁਤ ਸਾਰੇ ਬੰਦੇ UK ਦੇ ਵਿੱਚ ਆਪਣਾ ਅਰਲੀ ਮੋਰਨਿੰਗ ਕਈ 6 ਵਜੇ ਅਤੇ ਕਿਤੇ ਤੱਕ 5 ਵਜੇ ਹੋ ਸਕਦਾ ਜਿੰਮ ਜਾਂਦੇ ਆ, ਉੱਥੇ ਜਾ ਕੇ ਆਪਣਾ ਸਾਰੀ ਫਿਟਨੈਸ ਕਰਕੇ ਫਿਰ ਘਰ ਆ ਕੇ ਫਿਰ ਇਸ਼ਨਾਨ ਕਰਕੇ ਨਹਾ ਕੇ ਫਿਰ ਆਪਣੇ ਕੰਮ ਦੇ ਕੱਪੜੇ ਪਾ ਕੇ ਫਿਰ ਕੰਮ 'ਤੇ ਜਾਂਦੇ ਆ। ਇਸੀ ਤਰ੍ਹਾਂ ਜਿਹੜਾ ਇੱਕ ਆਤਮਕ ਜਿੰਮ ਆ, ਰੂਹਾਨੀਅਤ ਜਿੰਮ, ਸਪਿਰਿਚੁਅਲ ਜਿੰਮ, ਉਹਦੇ ਵਾਸਤੇ ਜਿਹੜਾ ਆ ਇਹ ਜਿਹੜੇ ਬਾਹਰ ਦਾ ਜਿੰਮ ਆ ਅਤੇ ਬਾਹਰਲੀ ਬੋਡੀ ਬਣਦੀ ਹੈ, ਇਹ ਅੰਦਰ ਦਾ ਜਿਹੜਾ ਜਿੰਮ ਆ ਇਹ ਅਸੀਂ ਆਪਣੇ ਅੰਦਰ ਨੂੰ ਸੋਹਣਾ ਬਣਾਉਣ ਵਾਸਤੇ ਉਹ ਜਿੰਮ ਕਰਨਾ ਆ। ਤਾਂ ਉਹ ਜਿੰਮ ਕਰਨ ਵਾਸਤੇ ਤਿਆਰੀ ਵੀ ਕਰਨੀ ਪੈਂਦੀ ਆ, ਉਹ ਜਿੰਮ ਕਰਨ ਵਾਸਤੇ ਥੋੜ੍ਹੀ ਚੀਜ਼ਾਂ ਚੇਤੇ ਜਾਂ ਖਿਆਲ ਦੇਣ ਵਾਲੀਆਂ ਚੀਜ਼ਾਂ ਹੈਗੀਆਂ। ਸੋ ਆਓ ਜੀ ਸ਼ੁਰੂ ਕਰਦੇ ਆ। ਸੋ ਇੱਕ ਚੀਜ਼ ਜਿਹੜੀ ਚੇਤੇ ਕਰਨ ਵਾਲੀ ਆ, ਜਿੱਦਾਂ ਟਾਈਮਿੰਗ ਦੀ ਗੱਲ ਆ, ਤਾਂ ਇੱਥੇ ਜਿਹੜਾ ਜਿੰਮ ਇਹ ਹੈਗਾ ਆ, ਇਹ ਜਿੰਮ ਦੇ ਵਿੱਚ ਜਿਹੜਾ ਟਾਈਮਿੰਗ ਆ ਉਹ ਹੈਗਾ ਆ ਸੂਰਜ ਚੜ੍ਹਨ ਤੋਂ ਪਹਿਲਾਂ, ਇੱਕ ਜਿੰਮ ਦਾ ਟਾਈਮ ਜਿਹੜਾ ਆਪਣੇ ਆਤਮਕ ਜਿੰਮ ਸਪਿਰਿਚੁਅਲ ਜਿੰਮ ਟਾਈਮ। ਉਹਦੇ ਵਾਸਤੇ ਜਿਹੜੇ ਨਵੇਂ ਸਰੀਰ ਜੁੜੇ ਆ, ਐਨੀਵਨ ਨਿਊ ਹਿਜ਼ ਜੁਆਇੰਟ, ਉਹਨਾਂ ਵਾਸਤੇ ਜੇ ਅਸੀਂ ਇੱਕ ਟਾਰਗੇਟ, ਛੋਟਾ ਜਿਹਾ ਟਾਰਗੇਟ ਬਣਾ ਲਈਏ, ਫਿਰ ਅਸੀਂ 5 ਵਜੇ ਤੋਂ ਵੱਧ ਨਹੀਂ, 5 ਵਜੇ ਤੋਂ ਲੇਟ ਨਹੀਂ, ਨੋ ਲੇਟਰ ਦੈਨ 5 o'clock ਉੱਠ ਕੇ ਤਾਂ ਇਸ਼ਨਾਨ ਕਰ ਲਈਏ, ਫਿਰ ਆਪ ਬਾਥ ਸ਼ਾਵਰ, ਇਸ਼ਨਾਨ ਕਰਕੇ ਫਿਰ ਅਸੀਂ ਆਪਣੇ ਜੇ ਹੁਣ 10 ਬੈੱਡ 'ਤੇ ਬੈਠਾ ਸਮਸਿੰਗ ਹੁਣ ਬੈੱਡ ਨਾ, ਜਾਂ ਤੁਸੀਂ ਬੈੱਡ 'ਤੇ ਬਹਿ ਜਾਓ ਜਾਂ ਤਾਂ ਤੁਸੀਂ ਕੋਈ ਸੋਹਣੀ ਜਗ੍ਹਾ ਆਪਣੇ ਘਰ ਦੇ ਵਿੱਚ ਉੱਤੇ ਬਹਿ ਜਾਓ, ਤਾਂ ਤੁਸੀਂ ਆਪਣਾ ਸਿਰ ਢੱਕ ਲਓ, ਕਵਰ ਯੋਰ ਹੈਡ, ਸਿਰ ਢੱਕ ਕੇ ਫਿਰ ਆਪਣਾ ਜਾਪ ਕਰੋ। ਸੋ ਇਹਦੇ ਵਿੱਚ ਸਿਰ ਢੱਕ ਕੇ ਜਦੋਂ ਇਸ਼ਨਾਨ ਕਰ ਲਿਆ ਬੰਦਾ ਫਿਜ਼ੀਕਲੀ ਰੈਡੀ ਹੋ ਜਾਂਦਾ, ਮੈਂਟਲੀ ਬੰਦਾ ਪ੍ਰਪੇਅਰ ਹੋ ਜਾਂਦਾ, ਫਿਰ ਮੈਂ ਕੋਈ ਚੀਜ਼ ਕਰਨ ਲੱਗਾ। ਜਿੰਨਾ ਕੁ ਸੀਰੀਅਸ ਤੁਸੀਂ ਕੋਈ ਕੰਮ ਨੂੰ ਲਿਆਓਗੇ ਉਨਾ ਕੁ ਤੁਹਾਨੂੰ ਉਹਦਾ ਆਊਟਪੁੱਟ, ਉਨਾ ਫਲ ਮਿਲੂਗਾ। ਸੋ ਜਿਹੜਾ ਬੰਦਾ ਕੰਮ 'ਤੇ ਹੀ ਬੰਦਾ ਨਾ ਮੂੰਹ ਹੱਥ ਧੋਤਾ ਤਾਂ ਬੰਦਾ ਕੰਮ 'ਤੇ ਚੱਲ ਗਿਆ, ਬੰਦਾ ਸੀਰੀਅਸ ਨਹੀਂ ਲਿਆ ਆਪਣੀ ਜੋਬ, ਤਾਂ ਉਹਦਾ ਆਊਟਪੁੱਟ ਵੀ ਨਹੀਂ ਹੋ ਗਿਆ। ਜਿੰਮ ਗਿਆ ਬੰਦਾ, ਨਾ ਉਹਨੇ ਟ੍ਰੇਨਰ ਪਾਇਆ, ਚੱਪਲ ਪਾ ਕੇ ਮੇਰੇ ਵਰਗਾ ਚੱਲ ਗਿਆ ਉੱਥੇ, ਤਾਂ ਕਿਸੇ ਨੇ ਉਹ ਬੰਦਾ ਕਹਿੰਦਾ ਭਾਅ ਜੀ ਹੁਣ ਤੁਸੀਂ ਕੰਮ ਕਿੱਦਾਂ ਕਰੋਗੇ, ਤੁਸੀਂ ਨਾ ਮੈਂ ਕੱਪੜੇ ਪਾਏ ਅਪਰੋਪਰੇਟ ਜਿੰਮ ਕਰਨ ਵਾਲੇ, ਤਾਂ ਉਹ ਕਹਿੰਦਾ ਭਾਅ ਜੀ ਪਹਿਲਾਂ ਤੁਸੀਂ ਸੀਰੀਅਸ ਲਓ, ਇਸ ਪ੍ਰਪਰੇਸ਼ਨ ਕਰੋ। ਸੋ ਬਹੁਤ ਜ਼ਰੂਰੀ ਆ ਪ੍ਰਪਰੇਸ਼ਨ ਫਿਜ਼ੀਕਲੀ। ਸੋ ਖਾਸ ਕਰਕੇ ਸਵੇਰੇ ਇਸ਼ਨਾਨ ਕਰ, ਜੇ ਕਿਸੇ ਕਰਕੇ ਪ੍ਰੋਬਲਮ, ਵੈਸੇ ਤੁਹਾਨੂੰ ਨਹੀਂ ਪ੍ਰੋਬਲਮ ਹੋਣੀ ਚਾਹੀਦੀ, ਖਾਸ ਕਰ ਜੇ ਮੁੰਡਾ ਜੇਲ੍ਹਾਂ 'ਚ ਹੁੰਦੇ ਆ ਉਹਨਾਂ ਦੀ ਕਈ ਵਾਰ ਪ੍ਰੋਬਲਮ ਹੁੰਦੀ, ਜਿਹੜੇ ਮੁੰਡੇ ਜੇਲ੍ਹ 'ਚ ਹੁੰਦੇ ਆ ਜਿਹਨਾਂ ਨਾਲ ਕਲਾਸਾਂ ਲੱਗਦੀਆਂ, ਤਾਂ ਉਹ ਸਵੇਰੇ ਇਸ਼ਨਾਨ ਨਹੀਂ ਕਰ ਸਕਦੇ ਕਿਉਂਕਿ ਇਸ਼ਨਾਨ ਕਰਨ ਦੀ ਵੱਖਰੀ ਜਗ੍ਹਾ ਹੁੰਦੀ ਆ। ਸੋ ਉਹ ਜਿਹੜੇ ਵੀਰ ਆ ਉਹ 5 ਇਸ਼ਨਾਨਾਂ ਕਰਦੇ ਆ, 5 ਇਸ਼ਨਾਨ ਵਾਸ਼। ਸੋ 5 ਇਸ਼ਨਾਨਾਂ ਵਿੱਚ ਜਿਹੜੇ 5 ਅਸੀਂ ਆਪਣੇ ਜਿਹੜੇ ਸਰੀਰ ਦੇ ਜਿਹੜੇ ਅੰਗ ਜਿਹੜੇ ਧੋਂਦੇ ਆ, ਸੋ 2 ਹੱਥ, ਆਪਣੇ 2 ਪੈਰ, ਤਾਂ ਮੂੰਹ, ਇਹ 5 ਇਸ਼ਨਾਨਾਂ ਹੁੰਦਾ ਹੈ। ਉਹ ਹੁੰਦਾ ਜਿੱਦਾਂ ਕਿਸੇ ਦੇ ਜਿੱਥੇ ਮਜਬੂਰੀ ਆ ਅਤੇ ਕਿਸੇ ਕੋਲ ਪਾਣੀ ਦੀ ਪ੍ਰੋਬਲਮ ਆ, ਜੇ ਨਹੀਂ ਪੂਰਾ ਇਸ਼ਨਾਨ ਕਰ ਸਕਦੇ ਆ, ਜਿੱਦਾਂ ਫੋਰ ਇਗਜ਼ਾਮਪਲ ਜੇਲ੍ਹ ਦੇ ਵਿੱਚ ਮੁੰਡਿਆਂ ਦੀ ਗੱਲ ਹੈ, ਪਰ ਸ਼ਾਇਦ ਇਹ ਤਾਂ ਆਪ ਜੀ ਵਾਸਤੇ ਨਹੀਂ ਟੁੱਕਦੀ ਆ, ਪਰ 5 ਇਸ਼ਨਾਨਾਂ। ਸੋ ਸਵੇਰੇ ਉੱਠ ਕੇ ਕਰ ਸਕਦੇ ਆ, ਤਾਂ ਇਹ ਫਿਰ ਸ਼ਾਮ ਨੂੰ ਵੀ ਤੁਸੀਂ ਕਰ ਸਕਦੇ, ਕੰਮ ਤੋਂ ਆ ਕੇ ਉਹ ਤੁਸੀਂ 5 ਇਸ਼ਨਾਨਾਂ ਕਰ ਸਕਦੇ ਆ, ਥੋੜ੍ਹਾ ਫਰੈਸ਼ ਫਿਜ਼ੀਕਲੀ ਫਰੈਸ਼ ਹੋ ਕੇ, ਤਾਂ ਫਿਰ ਬਹਿ ਕੇ ਅਸੀਂ ਸਿਮਰਨ ਜਾਪ ਕਰ ਸਕਦੇ ਆ। ਤਾਂ ਇਹ ਬਹੁਤ ਵਧੀਆ ਆਪਣੇ ਤੁਹਾਡੇ ਮਾਇੰਡ ਵਾਸਤੇ, ਤੁਹਾਡੇ ਮਨ ਵਾਸਤੇ ਹੋਵੇਗਾ। ਸੋ ਇਹ ਹੈਗਾ ਆਪਣਾ ਥੋੜ੍ਹਾ ਜਿਹਾ ਬੇਸ ਬਣ ਗਿਆ, ਸੋ ਜਿਹੜਾ ਟਾਈਮਿੰਗ ਦਾ ਆ। ਹੁਣ
ਇਹ ਸਿਮਰਨ ਜਾਪ ਕਰਨਾ ਕਿਉਂ ਜ਼ਰੂਰੀ ਆ, ਵਾਈ ਇਜ਼ ਇਟ ਇੰਪੋਰਟੈਂਟ ਟੂ ਡੂ ਦਿਸ। ਹਰੇਕ ਬੰਦਾ ਆਪਣਾ ਆਪਣਾ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦਾ, ਅਸੀਂ ਸੋਹਣੇ ਕੱਪੜੇ ਪਾਉਂਦੇ ਹਾਂ, ਅਸੀਂ ਆਪਣੇ ਲੁੱਕ ਆਪਣੇ ਸਕਿਨ ਦਾ ਵੀ ਲੁੱਕ ਆਫਟਰ ਕਰਦੇ ਹਾਂ, ਜਾਂ ਉਸ ਹਿਸਾਬ ਨੂੰ ਚੀਜ਼ਾਂ ਅਸੀਂ ਵਰਤਦੇ ਨਹਾਉਣ ਵਾਸਤੇ, ਜਾਂ ਅਸੀਂ ਦਾੜੀ 'ਤੇ ਜਾਂ ਮੂੰਹ 'ਤੇ ਉਹ ਵਰਤਦੇ ਜਿਹਦੇ ਨਾਲ ਸਾਡਾ ਸਰੀਰ ਵਧੀਆ ਹੋਵੇ। ਕੋਈ ਮਾੜਾ ਤਾਂ ਨਹੀਂ ਚਾਹੁੰਦਾ ਮੇਰਾ ਮੇਰਾ ਮੂੰਹ ਤਾਂ ਮਾੜਾ ਹੋ ਜਾਵੇ, ਫਿਰ ਨੁਕਸਾਨ ਹੋ ਜਾਵੇ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਆ। ਸੋ ਆਓ ਜੀ, ਸੋ ਇਸੀ ਤਰ੍ਹਾਂ ਜਿਹੜਾ ਆਪਣਾ ਜਿਹੜਾ ਸਿਮਰਨ ਜਾਪ ਆ, ਇਹ ਜੇ ਅਸੀਂ ਜਪਜੀ ਸਾਹਿਬ ਦੇ ਨਹੀਂ, ਜਿਹੜੇ ਭੈਣ ਜਿਹੜੇ ਵੀਰ ਭੈਣ ਨਹੀਂ ਜਪਜੀ ਸਾਹਿਬ ਪਾਠ ਕਰਦੇ, ਨੋ ਪ੍ਰੋਬਲਮ, ਬੜੇ ਸੌਖੇ ਤਰੀਕੇ ਨਾਲ ਵਿਚਾਰ ਕਰਨੀਆਂ, ਗੱਲਾਂ ਰਲ ਮਿਲ ਕੇ ਪਰਿਵਾਰ ਦੇ ਤੌਰ 'ਤੇ ਗੱਲਾਂ ਕਰਨੀਆਂ। ਸੋ ਜਪਜੀ ਸਾਹਿਬ ਦੇ ਐਂਡ ਦੇ ਵਿੱਚ ਉਹ 'ਚ ਇੱਕ ਪੰਜ ਖੰਡ ਦਾ ਜ਼ਿਕਰ ਆਉਂਦਾ ਆ। ਪੰਜ ਖੰਡ, ਖੰਡ ਵੈਸੇ ਹਿੱਸਾ ਹੁੰਦਾ ਆ, ਖੰਡ ਉਹਦੇ ਇੱਕ ਸ਼ੂਗਰ ਵੀ ਹੋ ਜਾਂਦੀ ਆ, ਪਰ ਹਿੱਸਾ ਵੀ ਹੁੰਦਾ ਆ, ਟੋਟਾ ਵੀ ਹੋ ਜਾਂਦਾ ਆ। ਇਨ ਇੰਗਲਿਸ਼ ਇੱਕ ਮੀਨ ਪਾਰਟ, ਖੰਡ, ਪਾਰਟ, ਪਾਰਟ ਆਫ ਸਮਥਿੰਗ, ਪਾਰਟ ਆਫ ਅ ਪਲੇਸ। ਸੋ ਪੰਜ ਖੰਡ ਆ ਜਪਜੀ ਸਾਹਿਬ ਜ਼ਿਕਰ ਕੀਤੇ ਆ, ਜਿਹੜੇ ਤੁਹਾਡੇ ਵਿੱਚੋਂ ਬਾਣੀ ਪ੍ਰੇਮ ਕਰਨ ਵਾਲੇ ਆ, ਪੜ੍ਹਦੇ ਆ, ਆਪ ਜੀ ਜਾਣਦੇ ਆ। ਜਿਹੜਾ ਪਹਿਲਾ ਖੰਡ ਆ ਉਹ ਹੈਗਾ ਧਰਮ ਖੰਡ। ਸੋ ਦੀਜ਼ ਆ ਫਾਈਵ ਅਨਸੀਨ ਪਲੇਸਿਸ, ਸਪਿਰਿਚੁਅਲ ਪਲੇਸਿਸ ਵੇਅਰ ਦ ਸੋਲ ਗੋਜ਼ ਟੂ ਦ ਜਰਨੀ, ਜਿੱਥੇ ਆਤਮਾ ਦੇ ਜਿਹੜੇ ਗੁਰਮੁਖ ਸਨ ਜਾਣਿਆ, ਉਹ ਦੱਸਦੇ ਫਿਰ ਸਾਡੀ ਆਤਮਾ ਮੌਤ ਤੋਂ ਬਾਅਦ ਦੇ ਵਿੱਚ ਖੰਡਾਂ ਦੇ ਵਿੱਚ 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 ਲੰਘਦੀਆਂ ਆ, ਇਹ ਅਣਡਿੱਠੀ ਦੁਨੀਆ ਵਿੱਚ ਆ, ਦੀ ਅਨਸੀਨ ਵਰਲਡ। ਪਰ ਇਹਦੇ ਵਿੱਚੋਂ ਨਾਲ ਨਾਲ ਸਾਡੇ ਤੋਂ ਸਿਹਤ ਵੀ ਮਿਲਦੀ ਆ, ਇਹਦੇ ਵਿੱਚ ਇਸ ਜਨਮ 'ਚ ਰਹਿ ਕੇ, ਇਸ ਦੁਨੀਆ 'ਚ ਰਹਿ ਕੇ ਵੀ ਇਹ ਖੰਡਾਂ ਵਿੱਚ ਅਸੀਂ ਕੁਝ ਸਿੱਖ ਸਕਦੇ ਹਾਂ, ਇਹ ਵੀ ਹੈਗਾ ਆ। ਸੋ ਵੀ ਕੈਨ ਲਰਨ ਸਮਥਿੰਗ ਫਰੋਮ ਦੀਜ ਫਾਈਵ ਸਪਿਰਿਚੁਅਲ ਰੈਲਮਸ ਐਜ਼ ਵੈਲ। ਸੋ ਆਓ ਅਸੀਂ ਬਸ ਥੋੜ੍ਹਕ ਸਿੱਖਿਆ ਲੈਣੀ ਆ, ਜਿਹਨਾਂ ਅਸੀਂ ਆਪਣੇ ਸਿਚੁਏਸ਼ਨ ਦੇ ਹਿਸਾਬ ਨਾਲ ਜਿੱਥੇ ਅਸੀਂ ਹੈਗੇ, ਅਸੀਂ ਉਹ ਤੋਂ ਕੁਛ ਸਿੱਖ ਸਕੀਏ, ਆਪਣੇ ਡਿਵੈਲਪਮੈਂਟ ਕਰ ਸਕੀਏ। ਸੋ ਪਹਿਲਾਂ ਹੈਗਾ ਧਰਮ ਖੰਡ, ਧਰਮ ਇੱਦਾਂ ਉੱਥੋਂ ਸਿੱਖਿਆ ਲੈ ਲਈਏ, ਫਿਰ ਪਹਿਲਾ ਇੱਕ ਸਟੇਜ ਹੈਗਾ, ਫਿਰ ਬੰਦਾ ਧਰਮੀ ਬਣਨਾ ਚਾਹੁੰਦਾ ਆ। ਦ ਫਸਟ ਸਟੇਜ ਇਜ਼ ਸਮਨ ਵਿਸ਼ਿਜ਼ ਟੂ ਬਿਕਮ ਰਿਲੀਜੀਅਸ। ਸੋ ਬੰਦਾ ਧਰਮੀ ਬਣਨਾ ਚਾਹੁੰਦਾ ਆ, ਤਾਂ ਇਸੇ ਕਰਕੇ ਹੋ ਸਕਦਾ ਬੰਦਾ ਕਹਿੰਦਾ ਚਲੋ ਮੈਂ ਵੀਡੀਓ ਵੇਖ ਲਵਾਂ, ਤਾਂ ਸ਼ਾਇਦ ਬੰਦਾ ਕੁਛ ਸਿੱਖ ਲਵੇ, ਜਾਂ ਕੁਛ ਅਸੀਂ ਰਲ ਮਿਲ ਕੇ ਕੋਈ ਜਾਪ ਕਰ ਲਈਏ ਤਾਂ ਕੁਛ ਵਧੀਆ ਮੇਰਾ ਹੋ ਜਾਵੇ। ਧਰਮੀ ਹੋਣ ਕਰਕੇ ਬੰਦਾ ਧਰਮ ਇੱਕ ਚਾਹਤ ਹੈ, ਮੈਂ ਚਾਹੁੰਦਾ ਆ ਮੈਂ ਧਰਮੀ ਬਣਾ, ਵਿਸ਼ਟ ਬਿਕਮ ਰਿਲੀਜੀਅਸ, ਤਾਂ ਬੰਦੇ ਨੇ ਕੜਾ ਪਾ ਲਿਆ। ਬੰਦਾ ਚਾਹੁੰਦਾ ਮੈਂ ਧਰਮੀ ਬਣਨਾ ਚਾਹੁੰਦਾ ਆ, ਵਿਸ਼ਟ ਬਿਕਮ ਰਿਲੀਜੀਅਸ, ਫਿਰ ਬੰਦਾ ਗੁਰਦੁਆਰੇ ਜਾਂਦਾ ਆ। ਇਹ ਹੁੰਦਾ ਵਧੀਆ ਸਟੈਪ, ਫਿਰ ਤੁਹਾਡਾ ਜਿਹੜਾ ਇੰਟੈਂਸ਼ਨ ਆ, ਤੁਹਾਡੀ ਨੀਅਤ ਵਧੀਆ ਆ, ਫਿਰ ਤੁਸੀਂ ਚਾਹੁੰਦੇ ਆ ਫਿਰ ਮੈਂ ਇਹ ਚੰਗੇ ਪਾਸੇ ਤੁਰਾਂ, ਦੀ ਵਿਸ਼ਟ ਵੋਕ ਦਾ ਰਾਈਟ ਪਾਥ, ਬਹੁਤ ਵਧੀਆ ਗੱਲ ਆ। ਪਰ ਉੱਥੇ ਅਗਲਾ ਸਟੈਪ ਜਿਹੜਾ ਹੈਗਾ ਗਿਆਨ ਖੰਡ ਤੋਂ ਅਸੀਂ ਸਿਹਤ ਲੈ ਸਕਦੇ ਹਾਂ, ਗਿਆਨ ਦੇ ਸ਼ਬਦ ਵਿੱਚੋਂ, ਧਰਮ ਦੇ ਸ਼ਬਦ ਵਿੱਚ ਅਸੀਂ ਸਿਹਤ ਲੈ ਰਹੇ ਹਾਂ, ਤਾਂ ਗਿਆਨ ਦੇ ਸ਼ਬਦ ਵਿੱਚੋਂ। ਸੋ ਫਰੋਮ ਦ ਵਰਡ ਗਿਆਨ ਵੀ ਕੈਨ ਲਰਨ, ਫਿਰ ਗਿਆਨ ਵਿਜ਼ਡਮ, ਫਿਰ ਸੋਝੀ। ਹੁਣ ਧਰਮ ਖੰਡ ਪਹਿਲਾਂ ਚਾਹਤ ਸੀ, ਪਹਿਲਾਂ ਸੀ ਮੈਂ ਚਾਹੁੰਦਾ ਫਿਰ ਮੈਂ ਵਧੀਆ ਪੜਾ ਆਪਣਾ ਬਣਾ, ਮੈਂ ਚਾਹੁੰਦਾ ਫਿਰ ਮੈਂ ਵੀ ਸੋਹਣਾ ਬਣ ਜਾਵਾਂ, ਮੈਂ ਵੀ ਅੰਦਰੋਂ ਸੋਹਣਾ ਬਣ ਜਾਵਾਂ, ਬੰਦਾ ਚਾਹੁੰਦਾ ਆ। ਪਰ ਕਈ ਵਾਰੀ ਬੰਦਾ ਚਾਹੁੰਦਾ ਪਰ ਕੰਮ ਨਹੀਂ ਉਹ ਕਰਦਾ ਜਿਹੜਾ ਕਰਨ ਵਾਲੇ ਆ, ਕਿਉਂਕਿ ਉਹਨੂੰ ਸੋਝੀ ਨਹੀਂ, ਉਹਨੂੰ ਕਿਹਾ ਜੀ ਅੰਡਰਸਟੈਂਡਿੰਗ ਨਹੀਂ। ਸੋ ਜਿਹੜਾ ਗਿਆਨ ਹੈ, ਗਿਆਨ 'ਤੇ ਸੋਝੀ ਲੈ ਸਕੇ, ਬੰਦੇ ਨੂੰ ਗਿਆਨ ਆ ਜਾਂਦਾ ਆ। ਜਦੋਂ ਗਿਆਨ ਆ ਜਾਂਦਾ, ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਤੇ ਨਾ ਬਨੋਦ ਕੋਟ ਆਨੰਦ, ਫਿਰ ਖੁਸ਼ੀ ਆਉਣ ਲੱਗ ਪੈਂਦੀ ਆ। ਇੱਥੋਂ ਥੋੜ੍ਹੀ ਸਿਹਤ ਰਹਿਣ ਵਾਸਤੇ, ਆਪਣੇ ਇੱਥੇ ਦੀ ਸਿਚੁਏਸ਼ਨ ਵਾਸਤੇ, ਵੈਨ ਯੂ ਹੈਵ ਅੰਡਰਸਟੈਂਡਿੰਗ ਫਿਰ ਯੂ ਗੈਟ ਇੰਜੋਇਮੈਂਟ, ਫਿਰ ਉਹ ਕੰਮ ਕਰਦੇ ਬੰਦੇ ਥੋੜ੍ਹਾ ਵਧੀਆ ਲੱਗਦਾ, ਤਸੱਲੀ ਜਿਹੀ ਆ ਰਹੀ ਆ। ਹੁਣ ਕੜਾ ਸਿਰਫ ਇੱਕ ਲੋਹਾ ਨਹੀਂ ਪਾਇਆ, ਹੁਣ ਕੜਾ ਜਿਹੜਾ ਪਾਇਆ ਆ ਉਹ ਕੜਾ ਜਿਹੜਾ ਆ ਹੁਣ ਪਾ ਕੇ ਤਾਂ ਚੇਤੇ ਆਉਂਦਾ ਉਹ, ਵਾਹ ਵਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਹੁਣ ਕੜਾ ਸਰਬਲੋ ਦਾ ਬਣਿਆ ਹੁੰਦਾ ਆ, ਤਾਂ ਜੇ ਸਰਬਲੋ ਦਾ ਕੜਾ ਜਿਹੜਾ ਆ ਇਹ ਉੱਦਾਂ ਤੁਸੀਂ ਲੋਹਾ ਸਾਈਡ 'ਤੇ ਰੱਖ ਲਓ, ਇਫ ਯੂ ਆਇਰਨ ਸਰਬਲੋ ਆਇਰਨ, ਸਰਬਲੋ ਨੂੰ ਆਇਰਨ ਨੂੰ ਤੁਸੀਂ ਇਸ ਪਾਸੇ ਰੱਖ ਦਿਓ, ਉੱਦਾਂ ਰੱਖ ਦਿਓ, ਤਾਂ ਸਰਬਲੋ ਨੂੰ ਕੀ ਹੋ ਜਾਂਦਾ, ਉਹਨੂੰ ਜੰਗਾਲ ਲੱਗ ਜਾਂਦਾ ਹੈ। ਸੋ ਜੰਗਾਲ ਲੱਗ ਜਾਂਦਾ, ਪਰ ਨੋਟ ਕਰਿਓ ਕੜੇ ਪਾਏ ਆ, ਤੁਹਾਡੇ ਵੀ ਇੱਦਾਂ ਹੋਣਗੇ ਜਿਹਨਾਂ ਨੇ ਸਰਬਲੋ ਦੇ ਕੜੇ ਪਾਏ ਆ। ਜੇ ਤੁਸੀਂ ਨਹੀਂ ਪਾਏ ਸਟੀਲ ਦੇ ਪਾਏ, ਤਾਂ ਜ਼ਰੂਰ ਸਰਬਲੋ ਦੇ ਕੜੇ ਤੁਸੀਂ ਲੈ ਕੇ ਨਹੀਂ, ਜ਼ਰੂਰ ਉਹ ਸਰਬਲੋ ਦੇ ਕੜੇ ਪਾਓ ਤੁਸੀਂ। ਸੋ ਸਰਬਲੋ ਦੇ ਕੜੇ ਜਿਹੜੇ ਆ ਇਹ ਚਮਕਦੇ ਆ, ਤਾਂ ਚਮਕਦੇ ਕਿਉਂ ਆ, ਜਿੰਨਾ ਚਿਰ ਤੱਕ ਸਰੀਰ ਦੇ ਨਾਲ ਆ ਅਤੇ ਚਮਕਦੇ ਆ, ਕਿਉਂਕਿ ਨਾਲ ਦੀ ਨਾਲ ਜਿੱਥੇ ਤੁਸੀਂ ਆਪਣੀ ਲੁੱਕ ਆਫਟਰ ਕਰਦੇ
ਘੜੇ ਦੀ ਵੀ ਲੁੱਕ ਆਫਟਰ ਹੋ ਜਾਂਦੀ ਆ। ਜਿੱਦਾਂ ਜਿੱਦਾਂ ਬੰਦਾ ਆਪਣਾ ਹੱਥ ਦੀ ਸਫਾਈ ਕਰਦਾ ਨਾਲ ਨਾਲ ਘੜੇ ਦੀ ਸਫਾਈ ਹੋਈ ਜਾਂਦੀ ਆ। ਕਿੰਨਾ ਵੱਡਾ ਇੱਕ ਮੈਸੇਜ ਹੈ ਗਿਆਨ, ਕਿੰਨਾ ਵੱਡਾ ਮੈਸੇਜ ਤੁਹਾਰੇ, ਕਿੰਨਾ ਵੱਡਾ ਮੈਸੇਜ ਦੇ ਦਿੱਤਾ ਪੁੱਤ, ਜਿੰਨਾ ਚਿਰ ਤੂੰ ਮੇਰੇ ਨਾਲ ਜੁੜਿਆ ਰਹੋਗਾ ਤੇ ਤੈਨੂੰ ਹੀ ਜੰਗਾਰ ਨਹੀਂ ਲੱਗੂਗਾ, ਜਿੰਨਾ ਚਿਰ ਤੂੰ ਮੇਰੇ ਨਾਲ ਜੁੜਿਆ ਰਹੋਗਾ ਤਾਂ ਜਿਹੜੇ ਪਾਪ ਆ ਪਾਪਾਂ ਦੀ ਗੰਦਗੀ ਤੇ ਤੇ ਨਹੀਂ ਲੱਗੂਗੀ, ਯੂ ਵਿਲ ਨੋਟ ਬੀ ਸਟੇਨਡ ਬਾਈ ਸਿਨਸ। ਪਰ ਪੁੱਤ ਜਦੋਂ ਤੂੰ ਮੇਰੇ ਤੋਂ ਦੂਰ ਹੋ ਗਿਆ, ਜਿੱਦਾਂ ਨਹੀਂ ਕੜੇ ਨੂੰ ਜੰਗਾਲ ਲੱਗ ਜਾਊਗਾ, ਦਾ ਕੜਾ ਗੈਟ ਸਟੈਂਡ, ਇਹਦਾ ਪੁੱਤ ਤੈਨੂੰ ਵੀ ਜੰਗਾਲ ਲੱਗ ਜਾਊਗਾ ਪਾਪਾ ਦੀ, ਪਾਪਾ ਦੀ ਮਾਰ। ਕਿੰਨੀ ਵੱਡਾ ਮੈਸੇਜ, ਮਤਲਬ ਕੜਾ ਪਾ ਕੇ ਮੇਰਾ ਮਕਸਦ ਹੀ ਬਦਲ ਗਿਆ ਤਾਂ ਬੰਦਾ ਕਹਿੰਦਾ ਯਾਰ ਮੈਨੂੰ ਬੜੀ ਖੁਸ਼ੀ ਮਿਲ ਰਹੀ ਆ, ਕੜਾ ਪਾ ਕੇ ਫੀਲਿੰਗ ਹੋਰ ਕੁਛ ਹੋ ਰਹੀ ਆ। ਸੋ ਇਹ ਹੈ ਗਿਆਨ। ਸਿਫਤ ਅਸੀਂ ਖੰਡਾਂ ਦੀ ਨਹੀਂ ਗੱਲ ਕਰ ਰਹੇ, ਸਿਰਫ ਉਸ ਜਿਹੜੇ ਖੰਡਾਂ ਦੇ ਜਿਹੜੇ ਨਾਮ ਹੈ ਉਹਨਾਂ ਵਿੱਚ ਬਸ ਸਿੱਖਿਆ ਲੈ ਰਹੇ ਆ। ਸੋ ਅੱਗੇ ਹੈਗਾ ਸਰਮ ਖੰਡ ਅਤੇ ਸਰਮ ਲੈ ਲਈਏ। ਸਰਮ, ਸਰਮ ਹਿੰਦੀ ਦੇ ਵਿੱਚ ਹੈਗੀ ਆ ਮਿਹਨਤ, ਹਾ ਐਫਰਟ। ਹੁਣ ਕਈ ਵਾਰੀ ਬੰਦਾ ਕੁਛ ਚਾਹੁੰਦਾ, ਮੈਂ ਕੁਛ ਕਰਾਂ ਤਾਂ ਬੰਦਾ ਚਾਹੁੰਦਾ ਫਿਰ ਮੈਂ ਕੁਛ ਪ੍ਰੋਗਰੈਸ ਕਰਾਂ, ਅੰਡਰਸਟੈਂਡਿੰਗ, ਗੱਲਾਂ ਵੀ ਬਹੁਤ ਆਉਂਦੀਆਂ ਆ, ਗੱਲਾਂ ਵੀ ਬਹੁਤ ਆਉਂਦੀਆਂ। ਅਤੇ ਫਿਰ ਬਾਅਦ ਦੇ ਵਿੱਚ ਬੰਦਾ ਜਦੋਂ ਪੁੱਛਿਆ ਭਾਅ ਜੀ ਕਿੱਦਾਂ ਕੋਈ ਗੱਲ ਬਣੀ, ਕਹਿੰਦੇ ਗੱਲ ਤਾਂ ਕੁਛ ਕੀਤੀ ਨਹੀਂ, ਹਮ ਇੱਥੇ ਬੈਠਾ ਮੈਂ ਤੁਹਾਨੂੰ ਜਿੰਮ ਦੀ ਗੱਲਾਂ ਸੁਣਾਈ ਜਾਵਾਂ, ਮੈਂ ਕਿਹਾ ਇੱਦਾਂ ਭਾਰ ਚੁੱਕਣਾ ਆ, ਇੱਦਾਂ ਕਰਨਾ ਆ, ਫਿਰ ਬਾਂਹ ਇੱਦਾਂ ਕਰਨੀ ਆ, ਫਿਰ ਇੱਦਾਂ ਕਰਨੀ ਆ ਜਿੱਦਾਂ ਕਰਦੇ ਆ, ਇੱਦਾਂ ਫਿਰ ਚੁੱਕਣੇ ਆ, ਭਾਰ ਚੁੱਕਣਾ ਆ। ਤਾਂ ਤੁਸੀਂ ਕਹਿੰਦੇ ਮਨਵੀਰ ਸਿੰਘ ਕਿੰਨੀ ਨੌਲੇਜ ਆ, ਹੈ ਨਾ, ਕਾਫੀ ਨੌਲੇਜ ਰੱਖਦੇ ਆ। ਤਾਂ ਫਿਰ ਤੁਸੀਂ ਪੁੱਛੋ ਭਾਅ ਜੀ ਵੀ 6 ਮਹੀਨੇ ਹੋ ਗਏ ਆ, ਫਿਰ ਤੁਸੀਂ ਗੱਲਾਂ ਤਾਂ ਬਹੁਤ ਸੁਣਾਈਆਂ, ਫਿਰ ਤੁਸੀਂ ਤੁਹਾਡੀ ਬੋਡੀ ਤਾਂ ਉੱਦਾਂ ਦੀ ਉੱਦੀ ਆ, ਉੱਦਾਂ ਆ। ਮੈਂ ਤੁਸੀਂ ਕਿੰਨਾ ਕੁ ਚਿਰ ਜਾਂਦੇ ਜਿਮ, ਮੈਂ ਕਿਹਾ ਜਿਮ ਤਾਂ ਮੈਂ ਜਾਂਦਾ ਨਹੀਂ। ਸੋ ਇਸੇ ਕਰਕੇ ਅਸੀਂ ਕਈ ਵਾਰੀ ਅਸੀਂ ਗੱਲਾਂ ਬਹੁਤ ਵਧੀਆ ਕਰਦੇ ਹਾਂ ਪਰ ਅਸੀਂ ਐਫਰਟ ਨਹੀਂ ਪਾਉਂਦੇ। ਹੁਣ ਇੱਥੇ ਹੈਗੀ ਐਫਰਟ ਪਾਉਣ, ਜਿੰਨੀ ਨਾਮ 'ਤੇ ਆਇਆ ਗਏ ਮੁਸ਼ਕਤ ਕਾ, ਮੁਸ਼ਕਤ ਮਿਹਨਤ, ਐਫਰਟ ਬਹੁਤ ਜ਼ਰੂਰੀ ਆ, ਠੀਕ ਆ ਜੀ। ਸੋ ਕੋਈ ਗੱਲ ਨਹੀਂ, ਕਈ ਵਾਰੀ ਬੰਦਾ ਚਾਹੁੰਦਾ ਵੀ ਮੈਂ ਐਫਰਟ ਕਰਾਂ, ਮੈਂ ਮਿਹਨਤ ਕਰਾਂ, ਪਰ ਪਤਾ ਨਹੀਂ ਮੈਂ ਕਿੱਦਾਂ ਸ਼ੁਰੂ ਕਰੇ। ਇਸੇ ਕਰਕੇ ਜ਼ਰਾਰ ਮਿਲ ਕੇ ਐਜ਼ ਏ ਫੈਮਿਲੀ ਅਸੀਂ ਗੱਲਾਂ ਕਰ ਰਹੇ ਹਾਂ, ਫਿਰ ਕੀ ਕਿੱਦਾਂ ਅਸੀਂ ਕਰ ਸਕਦੇ, ਥੋੜ੍ਹਾ ਜਿਹਾ ਅਸੀਂ ਪ੍ਰੋਗਰੈਸ ਕਿੱਦਾਂ ਕਰ ਸਕਦੇ। ਸੋ ਮਿਹਨਤ ਤਾਂ ਬੜੀ ਪਿਆਰੀ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਜਪਜੀ ਸਾਹਿਬ ਪਾਠ 'ਚ ਕਰਦੇ ਆ, ਜਿਹੜੇ ਸਰਮ ਖੰਡ ਦੀ ਗੱਲ ਕਰਦੇ ਆ। ਸਰਮ ਖੰਡ ਕੀ ਬਾਣੀ ਰੂਪ, ਕਹਿੰਦੇ ਪੁੱਤ ਇੱਥੇ ਬਾਣੀ, ਇੱਥੇ ਮਤਲਬ ਬੰਤਰ, ਬੰਤਰ ਮੀਨਸ ਵਟਸ ਬੀਂਗ ਫੋਰਮਡ ਦੈਰ, ਬੰਤਰ ਇਜ਼ ਰੂਪ, ਬਿਊਟੀ। ਉੱਥੇ ਜਿੱਥੇ ਮਿਹਨਤ ਹੋਵੇ, ਇੱਥੇ ਹੁਣ ਸਿੱਖਿਆ ਇਸ ਅਸੀਂ ਇੱਥੇ ਵਾਸਤੇ ਲੈ ਲਈਏ, ਜਿੱਥੇ ਮਿਹਨਤ ਨਹੀਂ ਆ ਉੱਥੇ ਬੰਦਾ ਆਪਣਾ ਆਪ ਨੂੰ ਸੋਹਣਾ ਬਣਾਉਂਦਾ ਆ। ਪਰਸਨ ਹੈਸ ਟੂ ਵਰਕ ਟੂ ਮੇਕ ਦਮ ਸੈਲਫ ਬਿਊਟੀਫੁਲ। ਹੁਣ ਅੱਗੇ ਪਾਸ਼ਾ ਬੜੀ ਪਿਆਰਾ ਬਚਨ ਕਰਦੇ, ਤਿੱਤੇ ਘੜੀਏ ਸੁਰਤ ਮਤ ਮਨ ਬੁੱਧ। ਹੁਣ ਮਹਾਰਾਜ ਨੇ ਪੁੱਛਿਆ ਫਿਰ, ਮਹਾਰਾਜ ਜੀ ਜੇ ਮਿਹਨਤ ਕਰੀਏ ਤਾਂ ਕੀ ਹੋਵੇਗਾ, ਇਫ ਵੀ ਐਫਰਟ ਕਰੀਏ ਤਾਂ ਮਹਾਰਾਜ ਜੀ ਸਾਨੂੰ ਕੀ ਆਊਟਪੁੱਟ ਮਿਲੂਗਾ। ਤਾਂ ਮਹਾਰਾਜ ਕਹਿੰਦੇ ਵਾਹ ਪੁੱਤ, ਪੁੱਛ ਲਿਆ, ਤਿੱਤੇ ਘੜੀਏ, ਅਸੀਂ ਇਸ ਇੱਥੇ ਵਾਸਤੇ ਵੀ ਇੱਥੇ ਸਿੱਖਿਆ ਮਿਲਦੀ, ਇਸ ਦੁਨੀਆ ਵਾਸਤੇ ਵੀ ਸਿੱਖਿਆ ਮਿਲਦੀ ਆ। ਤਿੱਤੇ ਘੜੀਏ ਸੁਰਤ ਮਤ ਮਨ ਬੁੱਧ। ਕਹਿੰਦੇ ਪੁੱਤਰ ਜੀ ਚਾਰ ਚੀਜ਼ਾਂ ਤੇਰੀਆਂ ਸੋਹਣੀਆਂ ਬਣ ਜਾਊਗਾ। ਕਹਿੰਦੇ ਦੱਸੋ ਮਹਾਰਾਜ ਜੀ। ਤਿੱਤੇ ਘੜੀਏ ਸੁਰਤ, ਸੁਰਤ ਸੁਰਤ ਹੁੰਦਾ ਧਿਆਨ, ਅਟੈਂਸ਼ਨ, ਫੋਕਸ। ਕਹਿੰਦੇ ਤੇਰਾ ਜਿਹੜਾ ਧਿਆਨ ਆ, ਸੁਰਤ ਆ, ਉਹ ਸੋਹਣੀ ਬਣ ਜਾਊਗੀ, ਬਾਣੀ ਰੂਪ ਹੈ ਨਾ, ਸੋਹਣਾ ਸੋਹਣਾ ਬਣ ਜਾਊਗਾ। ਹਰੇਕ ਬੰਦਾ ਸੋਹਣਾ ਬਣਨਾ ਚਾਹੁੰਦਾ। ਕਈ ਵਾਰੀ ਆਪਣੇ ਜਿਹੜੇ ਵੀਰ ਆ ਉਹ ਸੋਹਣੀ ਦੀ ਚੇਨੀ ਪਾ ਲੈਂਦੇ ਆ ਅਤੇ ਸੋਨਾ ਦਾ ਕੜਾ ਪਾ ਲੈਂਦੇ ਆ। ਕਿਸੇ ਨੇ ਉਹਨਾਂ ਨੂੰ ਵੇਖਿਆ, ਕਹਿੰਦੇ ਭਾਅ ਜੀ ਬੜੇ ਸੋਹਣੇ ਲੱਗਦੇ ਤੁਸੀਂ। ਤਾਂ ਚਮਕਿਆ ਕੀ, ਚਮਕ ਮੀਨਸ ਜਿਹੜੇ ਫਲੈਸ਼ ਹੋਇਆ, ਜਿਹੜੇ ਸ਼ਾਈਨ ਹੋਇਆ, ਉਹ ਕਿਹਨਾਂ ਦੀ ਚਮਕ ਪਈ, ਸੋਨੇ ਦੀ, ਸੋਹਣੀ ਦੀ ਚਮਕ ਪਈ। ਦ ਗੋਲਡ ਸ਼ਾਈਨ, ਉਹਦੀ ਸੋਹਣੀ ਦੀ ਚਮਕ ਪਈ। ਤਾਂ ਬੰਦੇ ਨੇ ਕਿਹਾ ਭਾਅ ਜੀ ਤੁਸੀਂ ਬੜੇ ਸੋਹਣੇ ਲੱਗਦੇ ਆ। ਤਾਂ ਬੰਦਾ ਗਾਹਾਂ ਪੁੱਛਦਾ ਕਈ ਵਾਰੀ ਫਿਰ ਤੁਸੀਂ ਕਿੱਥੋਂ ਚੈਨੀ ਪਾਈ ਆ। ਇਹ ਮੈਂ ਇਗਜ਼ਾਮਪਲ ਤੌਰ 'ਤੇ, ਹੁਣ ਕੱਲ੍ਹ ਤੁਸੀਂ ਵੀ ਸੋਨਾ ਖਰੀਦ ਕੇ ਪਾਉਣ ਲੱਗ ਪਓ, ਇਹ ਗੁਰਸਿੱਖ ਨਹੀਂ ਪਾਉਂਦੇ, ਮੈਂ ਇਗਜ਼ਾਮਪਲ ਤੌਰ 'ਤੇ ਗੱਲ ਕਰ ਰਿਹਾ ਜੀ। ਤਾਂ ਫਿਰ ਕੀ ਹੁੰਦਾ, ਫਿਰ ਪਰ ਕਿੰਨਾ ਸੋਹਣੀ ਗੱਲ ਹੋਵੇ, ਗੁਰੂ ਨਾਨਕ ਪਾਤਸ਼ਾਹ ਨੇ ਇਹ ਨਹੀਂ ਸਾਨੂੰ ਕਿਹਾ ਫਿਰ ਤੁਸੀਂ ਸੋਨਾ ਪਾਓ, ਗੁਰੂ ਗ੍ਰੰਥ ਸਾਹਿਬ ਵਿੱਚ ਫਿਰ ਸੋਨਾ ਪਾਓ ਨਹੀਂ ਕਿਹਾ। ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਸੋਹਣੇ ਬਣਨ ਦੀ ਗੱਲ ਕਰਦੇ, ਪੁੱਤ ਤੂੰ ਸੋਹਣਾ ਬਣ ਜਾਵਾ, ਯੂ ਬਿਕਮ ਬਿਊਟੀਫੁਲ ਲਾਈਕ ਗੋਲਡ, ਤੂੰ ਸੋਹਣਾ ਬਣ ਜਾ, ਸੋਨਾ ਪਾਉਣ ਦੀ ਥਾਂ 'ਤੇ ਤੂੰ ਹੀ ਸੋਹਣਾ ਬਣ ਜਾ। ਤਾਂ ਫਿਰ ਪਾਤਸ਼ਾਹ ਲੋਕ ਜਦੋਂ ਕੜਾ ਸੋਨੇ ਦਾ ਵੇਖਦੇ ਚਮਕ ਪੈਂਦੀ, ਇਹ ਸ਼ਾਈਨਸ,
शाइन पैंदी है, तो लोग कहते हैं वाह दैट्स नाइस, सोहना लगता। फिर कहते पुत तेरे जीवन में तेरे अंदरों चमक पैवे, इन साइड यू शाइन, तो लोग तेनों वेख के कह तुम किन्ना सोहना सुभा है, किन्ना सोहना बोलते हैं, ये किन्ना सोहना ना इन इन्हें जिंदगी किन्ना सोहना सुभा है, इन्हें किन्ने सोहने किन्ने प्यारे लगते हैं। सो यह है कि गुरु ग्रंथ साहिब महाराज सानूं किन्ने किन्ने प्यार नाल समझा रहे हैं। तत्त्व घड़ी है सुरत, हुण साडी सुरत आवा फोकस, साडा ध्यान ध्यान पहला सी, फिर मैं अच्छे और एक और चीज़ हैगी मेरे को क्यों नहीं, उस बंदे को चीज़ मेरे को क्यों नहीं, तो मैनू और वाल देख के मैनू तकलीफ हो रही है, मेरा माइंड अपसैट हो रहा, फिर उस बंदे को कहकर मेरे को है नहीं, तो मैं उन्हें देख के मैं तंग हो रहा, मेरा सुरत कित्थे आ। हो सकता किसी सुरत सी नशिया वाल, साढ़े कोई वीर भैन हो सकते उन्हों की सुरत वो चाहते भी है, फिर मैं नहीं चाहता नशे करना, पर कुदरती कहते भाजी बहुत सारे जे लोगों वीर दास काम करता, मैं उन्होंने काम करता, वो कहते असी नशा करना नहीं चाहते, पर साड़ी जरा ध्यान ही उत्थे चल जाता है। सो और की है महाराज कहते पुत तेरा जरा ध्यान ही जो गलत चीज़ा च लग गया, वो मैं तेन वो ध्यान ही मैं सोहना बना दूंगा, वो ध्यान चंगी चीज़ा बच्चे बदल जूगा। नैक्सट अगे अपना शोट रखिए अपन, तत्ते करिए सुरत मत मत आवर अंडरस्टैंडिंग, मत साड़ी जिहड़ी अकल आ जिथे बंदा परख करता आ, कहिंदे मत जिहड़ी मेरी आ पहला कहिंदे मेरी मत बुरी सी, मेरी अंडरस्टैंडिंग बारी वधिया नहीं सी, जिंदगी की सही आ की गलत आ, ता पर जदों दा सी सिमरन जाप कीता तो मेरी मत सोहनी बन गई। इस सिमरन जी करोगे शुरू करोगे तो की मिलेगा, तुहाडा फोकस जिहड़ा आया गलत चीज़ तो चंगी चीज़ में चल जाएगा, तो तुसीं गुड फील करोगे, तुहाडा जिहड़े मत आ अंडरस्टैंडिंग, कहिंदे भाजी अगे भी असीं इह काम करदे सी पर साडी जिहड़ी मत इदां दी सी, अंडरस्टैंडिंग इदां दी सी, असीं सोचे सी इह काम चंगे आ पर इह तां साडा नुकसान है, बाहला सानूं शांति तो मिल नहीं रही, वह चेंज हो जाता। तत्ते करिए सुरत मत, अगे हैगा मन, मन जिद गल करते मन, मन इत्थे हैगा फुरने, माइंड इज फोर्ट्स, अगे साढ़े जिहड़े फुरने आ साढ़े ख्याल आ साढ़े फोर्ट्स वो सानू तंग करते, सुते पिया भी नहीं मन बंद होंदा, सुते पिया भी मन जिहड़ा आ बंदा सुत्ता पिया आ, पर मन हजे भी पता नहीं कित्थे कित्थे घूमी फिरी जांदा, तो बंदे नूं कहिंदा पुछदा फिर भाजी तुसीं सुते सी राती नींद ठीक आ गई जी, कहिंदे वीर जी नींद कित्थे आउणी सी, मन तां कित्थे भज्जी जांदा सी, फिकर सी टेंशन सी स्ट्रैस सी। तां महाराज कहिंदे पुत सिमरन दे जाप करन दे नाल तेरे फुरने भी जिहड़े आ सोहणे बण जाऊगे, सोहणे बण जाऊगे, जिथे इदां दे फोर्स साडे मन च आउण जिथे बंदे नूं गुड फीलिंग होवे, रिलैक्स फीलिंग होवे, चढ़ती कला फीलिंग पॉजिटिव फीलिंग हो गए। अगे जी तत्ते घड़ी है सुरत मत मन, तो अगे है बुद्ध बुद्धि विजडम, साड़ी जी बुद्धि है विजडम आ जिथे पहला नहीं सी, तो यह सिमरन के नाल साड़ी बुद्धि भी आ जाती, हम अंडरस्टैंडिंग बेस कितने आओगे फिर की गलत की सही है वस गुड वस बैड, वह अगे बुद्धि तेजी बुद्धि की गल् है सियाने बंदा कहना, तो हम पता नहीं सिमरन के नाल बंदा बहुत सोहना बन गया सियाना बन गया बुद्धि आ गई है। तत्ते करिए सुरत मत मन बुद्ध, हुण गल हैगी आ जिहड़ा वर्ड कहा सी घड़ी है घड़ना, घड़ना हुंदा आ वैन तुसीं कोई जे कोई पत्थर नहीं पत्थर होवे कोई इत्थे सामने पत्थर होवे दस रुक तक बंदा वेख्या तुसीं तां बंदा जदों वेख्या उहदे हाथ विच सी हथौड़ा इन इस हैंड हैड हैमर हैमर उहदे हाथ विच आ हैमर लैके हथौड़ा लैके तो वह मार रहा अद्धा तो बंदा कहिंदा यार तरस कर तू एवें मारी जांदा इहनू यो हिटिंग है तू मार रहा हिट कर रहा तो तरस कर यू नो ईजी उहनू समझ नहीं आउंदा कहिंदा यार बंदा ही पता नहीं की करी जांदे ना जोर लाई जांदा मारी जांदा मारी जांदा आ तो बाद विच नहीं थोड़ा स्टैप बैक किया थोड़े बंदा पिछे हटिया थोड़ा पिछे होया तो जो पिछे हो के उन्हें वेख्या जो बंदा नेड़े से उन्हें उदों नहीं दिसदा जो थोड़े पिछे हट के उन्हें पिछे होके देखिया तो कहिंदा वाह वाह ये तो कितनी सोहनी एक मूर्ति बन रही है एक स्टैचू बन रही है घरना स्कल्पचरिंग समथिंग मूर्ति नूं घरना। इस तरह गुरु साहब दसदे आ फिर घड़ के
ਹੁਣ ਬੰਦਾ ਸੋਚੇ ਹੁਣ ਹੈਮਰ ਕਿਹੜਾ ਹਥੌੜਾ ਕਿਹੜਾ ਮਾਰਨਾ, ਫਿਰ ਤੁਸੀਂ ਚਾਹੁੰਦੇ ਮੇਰੀ ਸੁਰਤ ਮੇਰੀ ਮੱਤ ਮੇਰੀ ਬੁੱਧ ਮੇਰੇ ਮੇਰੀ ਜਿਹੜੀ ਸੁਰਤ ਮੇਰਾ ਫੋਕਸ ਮੇਰੀ ਜਿਹੜੀ ਮੱਤ ਆ ਅੰਡਰਸਟੈਂਡਿੰਗ ਮਨ ਮੇਰੇ ਖਿਆਲ ਫੋਰਟਸ ਤਾਂ ਬੁੱਧ ਵਿਜ਼ਡਮ ਇਹ ਸੋਹਣੇ ਬਣ ਜਾਣ ਮੈਂ ਸੋਹਣਾ ਬਣ ਜਾਵਾਂ। ਤਾਂ ਮਹਾਰਾਜ ਨੇ ਕਿੰਨਾ ਸੋਹਣਾ ਸਾਨੂੰ ਇੱਕ ਹੈਮਰ ਦਿੱਤਾ ਆ ਹਥੌੜਾ ਦਿੱਤਾ ਉਹ ਹੈਗਾ ਸ਼ਬਦ। ਜਦੋਂ ਅਸੀਂ ਗੁਰਬਾਣੀ ਦੇ ਜਾਪ ਕਰਦੇ ਆ ਸਿਮਰਨ ਕਰਦੇ ਇਹ ਇੱਕ ਹੈਮਰ ਆ ਇੱਕ ਹਥੌੜਾ ਆ ਜਿਹਨੂੰ ਮਾਰ ਮਾਰ ਕੇ ਅਸੀਂ ਆਪਣੇ ਆਪ ਨੂੰ ਸੋਹਣਾ ਬਣਾਉਂਦੇ ਹਾਂ। ਤਾਂ ਹੁਣ ਇਹਨਾਂ ਥੋੜ੍ਹਾ ਜਿਹਾ ਆਪਣਾ ਬੇਸ ਬਣ ਗਿਆ ਫਿਰ ਸਿਮਰਨ ਕਰਨ ਨਾਲ ਕੀ ਮਿਲ ਸਕਦਾ ਆ, ਹੈ ਨਾ, ਕਿੰਨਾ ਸੋਹਣਾ ਅਸੀਂ ਆਪਣਾ ਸੋਹਣੇ ਬਣਾ ਸਕਦੇ ਹਾਂ, ਗੁਰੂ ਕਿਰਪਾ ਕਰੇ। ਹੁਣ ਅੱਗੇ ਆਪਣੀ ਅੱਗੇ ਜਾਂਦੇ ਹਾਂ ਕਿ ਆਪਣਾ ਸਮਾਂ ਥੋੜ੍ਹਾ ਪਿਆ, ਤਾਂ ਅੱਗੇ ਹੋਰ ਆਪਣੇ ਵੀਰਾਂ ਨੇ ਉਹਨਾਂ ਨੇ ਉਪਰਾਲਾ ਕੁਛ ਕੀਤਾ ਤਾਂ ਉੱਥੇ ਉਹਨਾਂ ਦੇ ਨਾਲ ਵੀ ਸਹਿਯੋਗ ਦੇਣਾ ਆ। ਸੋ ਆਓ ਜੀ ਸ਼ੁਰੂ ਕਰਦੇ ਆ। ਸੋ ਪਹਿਲਾਂ ਜਿਹੜਾ ਆਪਣਾ ਪਹਿਲੀ ਸਟੇਜ ਹੈ ਤੈ ਨੋਟ ਕਰ ਲਿਓ, ਤਿੰਨ ਸਟੇਜਿਸ ਆ। ਤਾਂ ਤਿੰਨ ਸਟੇਜਿਸ ਜਿਹੜੇ ਆ ਚੇਤੇ ਕਰਨਾ ਬੜੇ ਸਿੰਪਲ ਹੈ, ਇਹ ਥੋੜ੍ਹਾ ਜਿਹਾ ਬੇਸ 'ਚ ਗੱਲਾਂ ਹੋ ਗਈਆਂ ਸੀ। ਤਾਂ ਥੋੜ੍ਹੀ ਜਿਹੀ ਸਾਡਾ ਮਨ ਜਿਹੜਾ ਆ ਸੇਫ ਸਹੀ ਫਰੇਮ ਆਫ ਮਾਇੰਡ 'ਚ ਆ ਜਾਵੇ, ਫਿਰ ਇਹ ਕੰਮ ਅਸੀਂ ਸੀਰੀਅਸ ਲੈ ਕੇ ਕਰੀਏ, ਹੈ ਨਾ, ਥੋੜ੍ਹਾ ਜਿਹਾ ਆਪਣਾ ਆਪਣਾ ਐਨ ਤਿਆਰ ਹੋ ਕੇ ਕਰੀਏ। ਸੋ ਸ਼ੁਰੂ ਕਰੀਏ। ਸੋ ਮੈਂ ਚਾਹੁੰਦਾ ਜੇ ਤੁਸੀਂ ਘਰ ਬੈਠੇ ਆ ਤਾਂ ਜੇ ਤੁਸੀਂ ਕਿੱਥੇ ਜਗ੍ਹਾ 'ਤੇ ਬਹਿ ਸਕਦੇ ਆ ਤਾਂ ਕਿਰਪਾ ਕਰਕੇ ਬਹਿ ਜਾਓ, ਜਿਨ੍ਹਾਂ ਤੋਂ ਹੁੰਦਾ ਆ। ਹੋ ਸਕਦਾ ਕਿਸੇ ਕਾਰਨ ਕਰਕੇ ਨਹੀਂ ਬਹਿ ਸਕਦੇ ਆ ਤੁਸੀਂ ਸੋਫੇ, ਵੱਖਰੀ ਗੱਲ, ਨੋ ਪ੍ਰੋਬਲਮ। ਜਿਹੜੇ ਵੀਰ ਭੈਣ ਬਹਿ ਸਕਦੇ ਚੌਂਕਰਾਂ ਮਾਰ ਕੇ ਸਿੱਚੀ ਕਿਸੇ ਕ੍ਰੋਸ ਲੈਗਡ ਉਹ ਜ਼ਰੂਰ ਬਹਿ ਜਾਓ। ਸੋ ਜਿਹੜਾ ਚੌਂਕੜਾ ਮਾਰਨਾ ਆ ਇਹ ਵੀ ਇੱਕ ਆਪਣੇ ਜਿੱਦਾਂ ਕਹਿੰਦੇ ਡਿਸਿਪਲਿਨ ਆ, ਜਿੰਮ ਜਾਣ ਲੱਗੇ ਡਿਸਿਪਲਿਨ ਆ। ਹੁਣ ਜਿੰਮ ਜਾ ਕੇ ਬੰਦਾ ਭਾਰ ਝੁੱਕਦਾ ਆ ਤਾਂ ਬੰਦਾ ਨੋਟ ਕਰਿਓ, ਕੁਰਸੀ 'ਤੇ ਬਹਿ ਕੇ ਬੰਦਾ ਭਾਰ ਇੱਦਾਂ ਕਰੀ ਜਾਵੇ ਤਾਂ ਬੰਦਾ ਖੜ ਕੇ ਕਰਦੇ ਨਾ, ਖੜ ਕੇ ਯੋਗਾ ਕਰਦੇ ਤਾਂ ਬਹਿ ਕੇ ਕਰਦੇ ਆ। ਹੁਣ ਕਦੇ ਵੇਖਿਆ ਕੋਈ ਬੰਦਾ ਯੋਗਾ ਕਰਦਾ ਤਾਂ ਯੋਗਾ ਚੇਅਰ 'ਤੇ ਬਹਿ ਕੇ ਲੋਕ ਯੋਗਾ ਕਰਦੇ ਆ, ਸਾਰੇ 100 ਬੰਦਾ 100 ਪੀਪਲ ਉਹ ਸਾਰੇ ਕੁਛ ਕੁਰਸੀਆਂ 'ਤੇ, ਇੱਕ ਡਿਸਿਪਲਿਨ ਆ। ਤਾਂ ਇਹਦੇ ਵਿੱਚ ਹੋ ਸਕਦਾ ਤੁਹਾਡੇ ਲੱਤਾਂ ਦੁੱਖਣਗੀਆਂ, ਕਿਉਂਕਿ ਜਿਹੜੇ ਬੰਦੇ ਗੁਰਦੁਆਰੇ ਘੱਟ ਜਾਂਦੇ ਆ ਸ਼ਾਇਦ ਤੁਸੀਂ ਚੌਂਕਰਾ ਨਹੀਂ ਮਾਰਦੇ ਆਮ ਤੌਰ 'ਤੇ, ਨੋ ਪ੍ਰੋਬਲਮ, ਯੂ ਡੋਂਟ ਸੇ ਕ੍ਰੋਸ ਲੈਗਡ ਯੂਜਲੀ। ਤੁਸੀਂ ਇੱਦਾਂ ਥੋੜ੍ਹੇ ਕੁ ਚਿਰ ਵਾਸਤੇ ਬਹਿ ਜਾਓ, 5 ਮਿੰਟ ਦਾ ਕੁਛ ਸਮੋਲ ਟਾਰਗੇਟ ਰੱਖ ਲਓ, ਤਾਂ ਹੌਲੀ ਹੌਲੀ ਆਪਣੇ ਬਿਲਡਅਪ ਕਰ ਲਓ। ਨੋ ਫੈਲ ਨੋ ਗਏ, ਹੁਣ ਬੰਦਾ ਜਿੰਮ ਜਾਂਦਾ ਮਾਰ ਜੀ ਬੋਡੀ ਨੂੰ ਤਕਲੀਫ ਲੱਗੇ, ਪਸੀਨਾ ਆਏ ਥੋੜ੍ਹਾ ਕੁ ਆਏ, ਯੂ ਸਵੈਟ ਸਲਾਈਟਲੀ, ਪਸੀਨਾ ਆ ਗਿਆ ਥੋੜ੍ਹਾ ਕੁ ਜਿਹਾ, ਤਾਂ ਬੰਦੇ ਇਹਦੇ ਨਾਲ ਕਿ ਚਲੋ ਭਾਅ ਜੀ ਘਰ ਚੱਲੀਏ। ਹੁਣ ਉਹ ਕਹਿੰਦੇ ਵੀਰ ਜੀ 2 ਮਿੰਟ ਤਾਂ ਹੋਇਆ ਇਹਨੂੰ ਭਾਰ ਮਾਰਾ ਚੁੱਕ ਕੇ ਤਾਂ ਪਸੀਨਾ, ਕਹਿੰਦੇ ਵੀਰ ਜੀ ਥੋੜ੍ਹਾ ਜਿਹਾ ਦਰਦ ਮਹਿਸੂਸ ਹੋਇਆ, ਥੋੜ੍ਹਾ ਪੇਨ ਫੀਲ ਹੋਈ, ਤਾਂ ਕਹਿੰਦਾ ਭਾਅ ਜੀ ਪੇਨ ਦੇ ਨਾਲ ਤਾਂ ਮਸਲ ਬਣਨੇ ਆ, ਪੇਨ ਦੇ ਨਾਲ ਡੋਲੇ ਬਣਨੇ ਆ। ਕਹਿੰਦਾ ਅੱਛਾ, ਹੁਣ ਇਹ ਤਾਂ ਜਿੰਮ ਦੀ ਗੱਲ ਹੈ ਅਤੇ ਇਹ ਤਾਂ ਆਪਣੇ ਆਤਮਕ ਜਿੰਮ ਸਪਿਰਚੁਅਲ ਜਿੰਮ ਦੀਆਂ ਗੱਲਾਂ ਆ। ਸੋ ਅਸੀਂ ਜੇ ਆਪਣਾ ਆਪਣੇ ਸੋਹਣੇ ਬਣਾਉਣਾ ਥੋੜ੍ਹਾ ਕੁ ਜਿਹਾ ਹੋ ਸਕਦਾ ਪੇਨ ਵੀ ਹੋਵੇ, ਪਰ ਇੰਨਾ ਕੁ ਇੰਨਾ ਕੁ ਝੱਲ ਝੱਲਣ ਦੀ ਕੋਸ਼ਿਸ਼ ਵੀ ਕਰੇ, ਸਹਿਣਸ਼ੀਲਤਾ ਰੱਖ ਲਈ ਥੋੜ੍ਹਾ ਕੁ ਜਿਹਾ, ਵੀ ਟ੍ਰਾਈ ਟੂ ਟੋਲੋਰੇਟ ਦਾ, ਗੁਰ ਕਿਰਪਾ ਕਰੇ। ਅੱਛਾ, ਸੋ ਇੱਕ ਚੀਜ਼ ਜਿਹੜੇ ਕੋਈ ਨਵੇਂ ਕੋਈ ਆਪਣੇ ਵੀਰ ਭੈਣ ਵੇਖ ਰਹੇ ਆ, ਵੈਸੇ ਸੰਡੇ ਦੇ ਜੋ ਅੰਗਰੇਜ਼ੀ ਵਿੱਚ ਕੀਤਾ ਸੀ ਉਹਦੇ ਵਿੱਚ ਵੀ ਸੰਗਤਾਂ ਨੇ ਸ਼ੇਅਰ ਕੀਤਾ ਸੀ, ਇੱਕ ਐਪ ਆ। ਸੋ ਇਹ ਆਈਪੈਡ 'ਤੇ ਮੈਂ ਤੁਹਾਨੂੰ ਵਿਖਾ ਦਿੰਦਾ। ਸੋ ਇਹ ਐਪ ਜਿਹੜਾ ਆ ਇਹ ਹੈਗਾ ਤਾਨਪੁਰਾ, TANPURA। ਤੁਸੀਂ ਜਿਹਨਾਂ ਦਾ ਆਈਫੋਨ ਜਾਂ ਆਈਪੈਡ ਆ ਐਪਲ ਵਾਲੇ ਦੇ, ਉਹਦੇ 'ਚ ਐਪਲ ਸਟੋਰ ਵਿੱਚ ਜਾ ਕੇ, ਇਹ ਫ੍ਰੀ ਐਪ ਆ ਤਾਨਪੁਰਾ, TANPURA ਤਾਨਪੁਰਾ, ਤਾਂ ਉਹ ਡਾਊਨਲੋਡ ਕਰ ਲਓ। ਆ ਇਹਦੇ 'ਚ ਹੈਗਾ, ਤਾਂ ਜੋ ਕਲਿੱਕ ਕਰੋ ਇੱਦਾਂ ਆ ਜਾਂਦਾ। ਸੋ ਦਾਸ ਨੇ ਆਹ ਸੈਟਿੰਗ ਤਾਂ ਕੀਤੀ ਆ, ਤਾਂ ਇਹਦੇ 'ਚ ਤੁਸੀਂ ਵੋਲਿਊਮ ਆਪਣਾ ਆਪਣਾ ਐਡਜਸਟ ਕਰ ਸਕਦੇ ਹੋ, ਜਿੱਦਾਂ ਤੁਹਾਡੀ ਆਵਾਜ਼ ਦੇ ਹਿਸਾਬ ਨਾਲ ਤੁਸੀਂ ਐਡਜਸਟ ਕਰ ਸਕਦੇ ਹੋ। ਇਹ ਰੱਖਣਾ ਕਿ ਥੋੜ੍ਹੀ ਜਿਹੀ ਫੀਲਿੰਗ ਆ ਜਾਂਦੀ ਆ, ਥੋੜ੍ਹਾ ਬੰਦਾ ਫੀਲਿੰਗ ਵਿੱਚ ਆ ਜਾ, ਫੀਲ ਕਰਨ ਲੱਗ ਪੈਂਦਾ ਜਦੋਂ ਸਿਮਰਨ ਕਰਦੇ ਆ। ਕਈ ਵਾਰੀ ਮੇਰੇ ਕਿਸੇ ਗੁਰਸਿੱਖਾਂ ਨੂੰ ਵਿਚਾਰ ਕਰਦਾ ਸੀ, ਫਿਰ ਕਈ ਵਾਰੀ ਨਹੀਂ ਸਿਮਰਨ ਆਪਣੇ ਵੱਲੋਂ ਬੰਦਾ ਕਹਿੰਦਾ ਮੈਂ ਸਿਮਰਨ ਕੀਤਾ ਆ, ਆਪਣੇ ਵੱਲੋਂ ਬੰਦਾ ਕਹਿੰਦਾ ਮੈਂ ਪਾਠ ਕੀਤਾ ਆ, ਪਰ ਆਊਟਪੁੱਟ ਨਹੀਂ ਫੀਲ ਬੰਦਾ ਕਰਦਾ। ਜਦੋਂ ਫੀਲਿੰਗ ਦੀ ਗੱਲ ਹੋਵੇ ਨਹੀਂ, ਆਊਟਪੁੱਟ ਨਹੀਂ ਹੈ। ਤਾਂ ਮੈਨੂੰ ਯਾਦ ਆ ਜਦੋਂ ਕਲਾਸ ਦੇ ਵਿੱਚ ਇੱਕ ਸ਼੍ਰੀ ਲੰਕਨ ਮੁੰਡਾ ਸੀ, ਹਿੰਦੂ ਫੈਮਿਲੀ ਵਿੱਚੋਂ ਸੀ, ਤਾਂ ਉਹ ਜਿਹੜਾ ਮੁੰਡਾ ਸੀ ਕਲਾਸ ਵਿੱਚ ਜਦੋਂ ਬਹਿੰਦਾ ਸੀ, ਕਲਾਸ ਵਿੱਚ ਸਿਰਫ ਦਾਸ ਸੀ ਤਾਂ ਉਹ ਸੀ ਪ੍ਰਿਜ਼ਨਰ ਸੀ, ਜਿਹਨਾਂ ਨੂੰ ਨਹੀਂ ਸਮਝ ਆਈ ਕਲਾਸ ਜੋ ਜੇਲ੍ਹ 'ਚ ਲੱਗਦੀ ਹੈ। ਤਾਂ
जेल दे विच प्रिजन दे विच वो एक श्रीलंकन मुंडा सी ता वो अपने सिख क्लास विच अटेंड करदे उन नाल बह के सिमरन पाठ करना हुंदा सी तां गल्लां बातां करनी हुंदी सी उन नाल ਤਾਂ ਉਹ ਜਿੰਨਾ ਕੁ ਚਿਰ ਮੁੰਡਾ ਬਹਿੰਦਾ ਹੁੰਦਾ ਸੀ ਤਾਂ ਉਹ ਆਪਣੇ ਆਪ ਨੂੰ ਸਿੱਧਾ ਰੱਖਦਾ ਹੁੰਦਾ ਸੀ ਸਰੀਰ ਨੂੰ ਅਤੇ ਇਸ ਤਰ੍ਹਾਂ ਹੁੰਦਾ ਸੀ ਅਤੇ ਮੈਂ ਇੱਕ ਚੀਜ਼ ਉੱਤੋਂ ਮਹਿਸੂਸ ਕੀਤੀ ਫਿਰ ਇਹ ਬੰਦਾ ਪਹਿਲੀ ਗੱਲ ਸੀਰੀਅਸ ਆ ਦੂਜੀ ਗੱਲ ਜਦੋਂ ਅਸੀਂ ਪਾਠ ਸਿਮਰਨ ਇਕੱਠਿਆਂ ਨੇ ਕਰਨਾ ਉਹ ਫੀਲ ਕਰਦਾ ਹੁੰਦਾ ਸੀ ਫੀਲਿੰਗ ਤਾਂ ਫੀਲ ਕਰਨ ਵਾਸਤੇ ਆਪਣਾ ਆਪਣਾ ਜਿਹੜੇ ਫੀਲਿੰਗ ਵਾਸਤੇ ਕਈ ਵਾਰੀ ਅਸੀਂ ਜਦੋਂ ਕੋਈ ਚੀਜ਼ ਸੁਣਦੇ ਹਾਂ ਜਿੱਦਾਂ ਕੀਰਤਨ ਆ ਕੀਰਤਨ ਦੇ ਨਾਲ ਮੂਡ ਬਣ ਜਾਂਦਾ ਫੀਲਿੰਗ ਬਣ ਜਾਂਦੀ ਆ ਸੇਮ ਚੀਜ਼ ਇਹ ਤਾਂ ਉਹ ਥੋੜ੍ਹਾ ਜਿਹਾ ਮੂਡ ਬਣ ਜਾਂਦਾ ਆ ਕਈ ਵਾਰੀ ਬੰਦੇ ਅਗਰਬੱਤੀ ਧੂਫ ਜਿਹੜੀ ਆ ਉਹ ਲਾਉਂਦੇ ਆ ਗੁਰਦੇ ਵੈਸੇ ਬਾਹਲੀ ਚੰਗੀ ਨਹੀਂ ਹੁੰਦੀ ਜੇ ਤੁਸੀਂ ਜ਼ਿਆਦਾ ਲਾਓ ਇਨ ਲਿਮਿਟ ਦੇ ਵਿੱਚ ਠੀਕ ਆ ਜੇ ਤੁਸੀਂ ਐਜ਼ ਏ ਫਰੈਸ਼ ਆਪਣਾ ਥੋੜ੍ਹਾ ਕੁ ਜਿਹਾ ਸਮੈਲ ਵਾਸਤੇ ਸੋਹਣੀ ਸਮੈਲ ਵਾਸਤੇ ਫਰੇਗਰੈਂਸ ਵਾਸਤੇ ਵਰਤਣੀ ਆ ਤਾਂ ਉਹਨਾਂ ਕੀ ਮੂਡ ਬਣ ਜਾਂਦਾ ਥੋੜ੍ਹਾ ਕੁ ਜਿਹਾ ਸੇਮ ਚੀਜ਼ ਜਿਹੜਾ ਤਾਂ ਆਪਣਾ ਮੂਡ ਬਣ ਜਾਂਦਾ ਆ ਸੋ ਇਹ ਤੁਸੀਂ ਡਾਊਨਲੋਡ ਕਰ ਲਓ ਤਾਂ ਮੈਂ ਥੋੜ੍ਹੀ ਜਿਹੀ ਆਵਾਜ਼ ਉੱਚੀ ਹੋਰ ਕਰ ਲੈਂਦਾ ਸੁਣ ਸਕਦੇ ਇਸ ਤਰ੍ਹਾਂ ਆਵਾਜ਼ ਆ ਚਲੋ ਮੈਂ ਹੁਣ ਨੀਵੀਂ ਕਰ ਲੈਂਦਾ ਸੋ ਆਪਣਾ ਪਹਿਲਾ ਸਟੈਪ ਆ ਸੋ ਇਹ ਥੋੜ੍ਹਾ ਜਿਹਾ ਬੇਸ ਦੀ ਗੱਲ ਹੋ ਗਈ ਆਪਣੇ ਪ੍ਰੈਪਰੇਸ਼ਨ ਦੀ ਗੱਲਾਂ ਪਤਾ ਲੱਗ ਗਈਆਂ ਤਾਂ ਇੰਨਾ ਕੀ ਪਤਾ ਲੱਗ ਗਿਆ ਵੀ ਬਹਿਣਾ ਆ ਹੁਣ ਬਹਿ ਕੇ ਹੁਣ ਕਰਨਾ ਕੀ ਆ ਹੁਣ ਨੈਕਸਟ ਸਟੈਪ ਆ ਠੀਕ ਹੈ ਜੀ ਸੋ ਜਿਹੜਾ ਥ੍ਰੀ ਪਾਰਟ ਆਪਣਾ ਤਿੰਨ ਹਿੱਸੇ ਆ ਆਪਣਾ ਜਾਪ ਦਾ ਤਾਂ ਇਸ ਤਰ੍ਹਾਂ ਆ ਪਹਿਲਾ ਹੈਗਾ ਅਸੀਂ ਧੰਨ ਗੁਰੂ ਨਾਨਕ ਦਾ ਜਾਪ ਕਰਨਾ ਆ ਸੋ ਧੰਨ ਗੁਰੂ ਨਾਨਕ ਕਿਉਂ ਮੂਲ ਮੰਤਰ ਦੇ ਪਾਠ ਵਿੱਚ ਆਉਂਦਾ ਗੁਰਪ੍ਰਸਾਦ ਇੱਕ ਓਅੰਕਾਰ ਮਾਰ ਚ ਕਹਿ ਦਿੱਤਾ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਆਕਾਰ ਮੂਰਤ ਅਜੂਨੀ ਸੈਭੰ ਫਿਰ ਫੁੱਲ ਸਟੋਪ ਤੋਂ ਪਹਿਲਾਂ ਕੀ ਮਾਰ ਜੀ ਕਹਿ ਦਿੱਤਾ ਗੁਰਪ੍ਰਸਾਦ ਸਿੱਖੀ ਹੈ ਗੁਰਪ੍ਰਸਾਦ ਹੁਣ ਇੱਥੇ ਨੋਟ ਕਰੋ ਪ੍ਰਸ਼ਾਦ ਨਹੀਂ ਕਹਿਣਾ ਪ੍ਰਸਾਦ ਪ੍ਰਸ਼ਾਦ ਖਾਣ ਵਾਲਾ ਹੁੰਦਾ ਤਾਂ ਪ੍ਰਸਾਦ ਹੁੰਦਾ ਹੈ ਗੁਰੂ ਦੀ ਕਿਰਪਾ ਹੈ ਮੀਨਿੰਗ ਦੋਨੋਂ ਦੇ ਸੇਮ ਹੀ ਆ ਕਿਰਪਾ ਬਲੈਸਿੰਗ ਗ੍ਰੇਸ ਬਲੈਸਿੰਗ ਕਿਰਪਾ ਕਿਰਪਾ ਮਤਲਬ ਦੋਨਾਂ ਦਾ ਕਿਰਪਾ ਹੀ ਆ ਇੱਕ ਖਾਣ ਵਾਲੀ ਕਿਰਪਾ ਹੁੰਦੀ ਹੈ ਇਹ ਕਹਿੰਦੀ ਗੁਰੂ ਸਾਹਿਬ ਦੀ ਵੈਸੇ ਜਿਹੜੀ ਕਿਰਪਾ ਉਹਨੂੰ ਕਹਿੰਦੇ ਆ ਗੁਰਪ੍ਰਸਾਦ ਸੋ ਗੁਰਪ੍ਰਸਾਦ ਗੁਰੂ ਸਾਹਿਬ ਦੀ ਕਿਰਪਾ ਲੈਣ ਵਾਸਤੇ ਅਸੀਂ ਗੁਰੂ ਸਾਹਿਬ ਨੇ ਚੇਤੇ ਕਰ ਲਈਏ ਤਾਂ ਇਹਦੇ ਵਿੱਚ ਇੱਕ ਬੜੀ ਪਿਆਰੀ ਗੱਲ ਹੈ ਨੋਟ ਕਰਨ ਵਾਲੀ ਗੱਲ ਹੈ ਸ਼ੁਰੂ ਕਰ ਇਹ ਦਾਸ ਕਿਉਂ ਗੱਲਾਂ ਕਰੇ ਕਿਉਂਕਿ ਜਿੰਨਾ ਕੁ ਤੁਸੀਂ ਫੀਲ ਕਰਕੇ ਨਹੀਂ ਜਾਪ ਕਰੋਗੇ ਫੀਲ ਕਰਕੇ ਮੈਡੀਟੇਸ਼ਨ ਕਰੋਗੇ ਤਾਂ ਉਹਦਾ ਆਊਟਪੁੱਟ ਜ਼ਿਆਦਾ ਹੁਣ ਜੇ ਸਿੱਧਾ ਹੀ ਤੁਸੀਂ ਅਸੀਂ ਸਾਰੇ ਬਹਿ ਕੇ ਕਰਨ ਲੱਗ ਪਈ ਹੈ ਤਾਂ ਅੰਦਰ ਕੋਈ ਫੀਲਿੰਗ ਹੀ ਹੈ ਨਹੀਂ ਅੰਦਰ ਸਾਡਾ ਮਾਇੰਡ ਵਿੱਚ ਕੋਈ ਖਿਆਲ ਹੀ ਨਹੀਂ ਆਇਆ ਤਾਂ ਉਹ ਆਊਟਪੁੱਟ ਘੱਟ ਹੁੰਦਾ ਇਸ ਕਰਕੇ ਬੰਦੇ ਤੁਸੀਂ ਸੋਚ ਸਕਦੇ ਆ ਫਿਰ ਇਹ ਗੱਲਾਂ ਕਿਉਂ ਹਜੇ ਕਰ ਰਿਹਾ ਹਜੇ ਅਸੀਂ ਪ੍ਰੈਕਟੀਕਲ ਕਿਉਂ ਨਹੀਂ ਕੀਤਾ ਪ੍ਰੈਕਟੀਕਲ ਪੜ੍ਹਨ ਦਾ ਪਹਿਲਾਂ ਥੋੜ੍ਹਾ ਬੇਸ ਬਣਨਾ ਜ਼ਰੂਰੀ ਗੱਲ ਆ ਸੋ ਜਦੋਂ ਅਸੀਂ ਫੀਲ ਕਰਨਾ ਫੀਲਿੰਗ ਬਹੁਤ ਜ਼ਰੂਰੀ ਆ ਆਓ ਜੀ ਸੋ ਗੁਰਪ੍ਰਸਾਦ ਗੱਲ ਚੱਲਦੀ ਸੀ ਨੋਟ ਕਰਿਓ ਗੁਰਦੁਆਰਾ ਸਾਹਿਬ ਜਾਣ ਲੱਗੇ ਆ ਨੋਟ ਕਰਿਓ ਥੋੜ੍ਹੀ ਕਿਤੇ ਗੌਰ ਕਰਿਓ ਗੁਰਦੁਆਰਾ ਸਾਹਿਬ ਜਾਣ ਲੱਗੇ ਤਾਂ ਸਮਾਪਤੀ ਹੋ ਗਈ ਪ੍ਰੋਗਰਾਮ ਫਿਨਿਸ਼ ਹੋ ਗਿਆ ਤਾਂ ਫਿਰ ਕੀ ਹੋਣਾ ਪ੍ਰਸ਼ਾਦ ਦੀ ਸੇਵਾ ਹੁੰਦੀ ਆ ਪ੍ਰਸ਼ਾਦ ਹਰੇਕ ਨੂੰ ਦਿੱਤਾ ਜਾਂਦਾ ਹੈ ਪ੍ਰਸ਼ਾਦ ਦੀ ਸੇਵਾ ਹੋ ਰਹੀ ਆ ਹਰੇਕ ਨੂੰ ਪ੍ਰਸ਼ਾਦ ਮਿਲ ਰਿਹਾ ਤਾਂ ਪ੍ਰਸ਼ਾਦ ਹੁਣ ਇਹ ਤੁਹਾਡੇ 'ਤੇ ਹੁਣ ਡਿਪੈਂਡ ਕਰ ਹੋ ਸਕਦਾ ਕਿਸੇ ਨੂੰ ਐਲਰਜੀ ਆਟੇ ਦੀ ਐਲਰਜੀ ਵੀ ਕਈਆਂ ਨੂੰ ਹੈਗੀ ਆ ਇੱਕ ਵੀਰ ਜੀ ਦਾਸ ਜਾਣਦਾ ਉਹਨੂੰ ਆਟੇ ਦੀ ਐਲਰਜੀ ਆ ਇਸ ਕਰਕੇ ਬੇਸ਼ੱਕ ਮਰਿਆਦਾ ਵਿੱਚ ਵੀ ਦੇਗ ਬਣੀ ਹੋਵੇ ਉਹ ਛੱਕ ਨਹੀਂ ਸਕਦੇ ਉਹਨਾਂ ਨੂੰ ਐਲਰਜੀ ਆ ਕਿਉਂ ਇੱਕ ਬੰਦਾ ਹੋ ਸਕਦਾ ਉਹਨੂੰ ਘਿਓ ਦੀ ਐਲਰਜੀ ਆ ਜਾਂ ਘਿਓ ਉਹ ਖਾ ਨਹੀਂ ਸਕਦਾ ਕਿਉਂਕਿ ਉਹ ਦਿਲ ਦਾ ਮਰੀਜ਼ ਆ ਕੋਈ ਪ੍ਰੋਬਲਮ ਹੋਵੇ ਤਾਂ ਨਹੀਂ ਖਾਂਦਾ ਸੋ ਉਹ ਬੰਦਾ ਜਿਹੜਾ ਆ ਉਹਨੇ ਹੱਥ ਇਸ ਤਰ੍ਹਾਂ ਰੱਖ ਦਿੱਤੇ ਨਹੀਂ ਪ੍ਰਸ਼ਾਦ ਮਿਲਿਆ ਕਿਉਂਕਿ ਹੱਥ ਇਸ ਤਰ੍ਹਾਂ ਆ ਜਿਹੜਾ ਪ੍ਰਸ਼ਾਦ ਵਰਤਾਉਣ ਆ ਮੈਂ ਦੇਖ ਲਿਆ ਇਹ ਕਿਸੇ ਕਾਰਨ ਕਰਕੇ ਇਹਨੇ ਦੇਗ ਨਹੀਂ ਲਿਆ ਪ੍ਰਸ਼ਾਦ ਨਹੀਂ ਲਿਆ ਇਹਦਾ ਕੋਈ ਰੀਜ਼ਨ ਹੋਵੇਗਾ ਤਾਂ ਬੰਦਾ ਗਾਹ ਲੰਘ ਜਾਂਦਾ ਹੋ ਸਕਦਾ ਕਿਸੇ ਨੇ ਮੇਰੇ ਵਰਗੇ ਨੇ ਪਹਿਲਾਂ ਪ੍ਰਸ਼ਾਦ ਛੱਕ ਲਿਆ ਪਹਿਲਾਂ ਮੈਂ ਉੱਥੋਂ ਲੈ ਲਿਆ ਸੀ ਸਾਈਡ ਤੋਂ ਤਾਂ ਬਹਿ ਗਿਆ ਤਾਂ ਫਿਰ ਦੁਬਾਰਾ ਨਹੀਂ ਲੈਣਾ ਤਾਂ ਇਸ ਤਰ੍ਹਾਂ ਪਰ ਜਿਹਨੇ ਲੈਣਾ ਆ ਉਹਨੂੰ ਆਪਣੇ ਹੱਥ ਇਸ ਤਰ੍ਹਾਂ ਕਰਨੇ ਪੈਂਦੇ ਆ ਇਸ ਤਰ੍ਹਾਂ ਨਾ ਤੁਸੀਂ ਹੱਥ ਇੱਦਾਂ ਕਰੋਗੇ ਤੁਹਾਨੂੰ ਪ੍ਰਸ਼ਾਦ ਮਿਲੂਗਾ ਪ੍ਰਸ਼ਾਦ ਵੰਡਣ ਵਾਲਾ ਇਹ ਨਹੀਂ ਵੇਖਦਾ ਫਿਰ ਤੁਸੀਂ ਕਿੰਨਾ ਕੁ ਪਾਠ ਕੀਤਾ ਤੁਸੀਂ ਕਿੰਨਾ ਕੀਰਤਨ ਸੁਣਿਆ ਤੁਸੀਂ ਕਿੰਨਾ ਚਿਰ ਬੈਠੇ ਰਹੇ ਕਿ ਤੁਸੀਂ ਸੇਵਾ ਵੀ ਕੋਈ ਕੀਤੀ ਗੁਰਦੁਆਰੇ ਕੁਛ ਨਹੀਂ ਵੇਖਿਆ ਜਾਂਦਾ ਪ੍ਰਸ਼ਾਦ ਹਰੇਕ ਨੂੰ ਬਰਾਬਰ ਮਿਲਿਆ ਜਾਂਦਾ ਤਾਂ ਨੋਟ ਕਰੋ ਜਿਹੜੀ ਕਿਰਪਾ ਨਹੀਂ ਹੁੰਦੀ ਆ ਕਿਰਪਾ ਜਿਹੜੀ ਆ ਜਦੋਂ
ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਦੇ ਆ, ਗੁਰੂ ਸਾਹਿਬ ਬਲੈਸਸ ਅਸ, ਸੱਚੀ ਗੱਲ ਆ। ਫਿਰ ਗੁਰੂ ਸਾਹਿਬ ਆਪਣੀ ਮੌਜ ਵਿੱਚ ਕਿਰਪਾ ਬਖਸ਼ਦੇ ਆ ਤਾਂ ਉਹਨੂੰ ਬਖਸ਼ ਦਿੰਦੇ ਆ, ਉਹ ਵੀ ਇਹ ਨਹੀਂ ਦੇਖਦੇ ਵੀ ਤੇਰੇ ਅੰਦਰ ਕੀ ਆ ਨਹੀਂ ਆ, ਤੂੰ ਕਿੰਨੀ ਕਮਾਈ ਕੀਤੀ ਆ। ਜਿਹਨੂੰ ਮਹਾਰਾਜ ਦੇਣਾ ਚਾਹੁੰਦੇ ਨੇ ਉਹ ਦੇ ਦਿੰਦੇ ਆ। ਇਸ ਕਰਕੇ ਅਸੀਂ ਕਿਰਪਾ ਮੰਗਦੀ ਫਿਰ ਮਹਾਰਾਜ ਜੀ, ਫਿਰ ਦੇਖੋ ਮੇਰਾ ਤਾਂ ਮਨ ਲੱਗਣਾ ਨਹੀਂ, ਮੈਂ ਤਾਂ ਕਦੀ ਸਿਮਰਨ ਕੀਤਾ ਨਹੀਂ, ਮੈਂ ਤਾਂ ਨਕਮਾ ਮਨ ਬੰਦਾ ਸੱਚੇ ਪਾਤਸ਼ਾਹ, ਪਰ ਮੇਰੇ 'ਤੇ ਕਿਰਪਾ ਕਰ। ਤਾਂ ਉਹਦੇ ਵਾਸਤੇ ਤਿਆਰੀ ਵਿੱਚ ਬਹਿਣਾ ਆ। ਫਿਰ ਮਹਾਰਾਜ ਪਰ ਜੇ ਮੈਂ ਨਕੰਮਾ ਆ ਤਾਂ ਤੂੰ ਨਕੰਮਿਆਂ ਨੂੰ ਦੇਣ ਵਾਲਾ ਆ, ਤੂੰ ਨਕੰਮਿਆਂ ਨੂੰ ਕਿਰਪਾ ਦੇ ਦਿੰਦਾ ਆ। ਜੇ ਮੈਂ ਕੁਛ ਨਹੀਂ ਵੀ ਕੀਤਾ ਪਰ ਤੂੰ ਮੈਨੂੰ ਪਤਾ ਸੱਚੇ ਪਾਤਸ਼ਾਹ, ਜੇ ਮੈਂ ਅਡੀਕ ਵਿੱਚ ਬੈਠਾ, ਹੁਣ ਕੀ ਥਿੰਗ ਇਸ ਅਡੀਕ, ਅਡੀਕ ਵਿੱਚ ਬੈਠੋਗੇ ਤਾਂ ਸੱਚੇ ਪਾਤਸ਼ਾਹ ਜ਼ਰੂਰ ਦੇਣਗੇ। ਗੁਰੂ ਕਿਰਪਾ ਕਰ। ਸੋ ਆਓ ਜੀ, ਜਦ ਪਹਿਲਾ ਸਟੈਪ ਆ ਗੁਰਪ੍ਰਸਾਦ ਰਹਿਣ ਵਾਸਤੇ, ਕਿਰਪਾ ਲੈਣ ਵਾਸਤੇ, ਅਸੀਂ ਗੁਰੂ ਨਾਨਕ ਪਾਤਸ਼ਾਹ ਚੇਤੇ ਕਰਨਾ ਆ। ਹੁਣ ਇੱਕ ਸ਼ਬਦ ਹੈਗਾ ਗੁਰੂ ਗ੍ਰੰਥ ਸਾਹਿਬ ਵਿੱਚ, ਕਿ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ, ਗੁਰੂ ਗ੍ਰੰਥ ਸਾਹਿਬ ਬਾਣੀ ਵਿੱਚੋਂ ਜਾਪ ਕਰਨੇ ਆ। ਧੰਨ ਧੰਨ, ਸਾਰੇ ਪੁੱਛੇ ਬੋਲਿਓ ਬੋਲੋ ਧੰਨ ਧੰਨ। ਜਾਣਕ ਥੋੜ੍ਹਾ ਜਿਹਾ ਨਹੀਂ ਬ੍ਰੇਕ ਡਾਊਨ ਕਰ ਦਿੰਦਾ, ਕਿਉਂਕਿ ਜਿਹੜੇ ਕਈ ਵੀਰ ਭੈਣ ਸੁਣਦੇ ਹੋ ਜਿਹਨਾਂ ਗੁਰਬਾਣੀ ਘੱਟ ਅਭਿਆਸ ਪ੍ਰੈਕਟਿਸ ਆ, ਘੱਟ ਨੌਲੇਜ ਆ ਗੁਰਬਾਣੀ ਦੀ, ਫਿਰ ਉਹ ਵੀ ਨਾਲ ਨਾਲ ਪਿਆਰ ਨਾਲ ਉਹ ਚੇਤੇ ਕਰ ਸਕਦੇ ਹਨ। ਸੋ ਪਿੱਛੇ ਬੋਲਿਓ ਧੰਨ ਧੰਨ ਗੁਰੂ ਨਾਨਕ। ਸੋ ਧੰਨ ਧੰਨ ਦੋ ਵਾਰੀ ਆ ਗਿਆ, ਫਿਰ ਆ ਗਿਆ ਗੁਰੂ ਨਾਨਕ, ਫਿਰ ਅੱਗੇ ਹੈਗਾ ਸਮਦਰਸੀ। ਠੀਕ ਹੈ, ਸੋ ਧੰਨ ਧੰਨ ਗੁਰੂ ਨਾਨਕ ਸਮਦਰਸੀ, ਇਹ ਗੁਰੂ ਗ੍ਰੰਥ ਸਾਹਿਬ ਪਾਠ ਵਿੱਚ ਆਉਂਦਾ ਆ। ਹੁਣ ਕੋਈ ਪੁੱਛੂਗਾ ਅਸੀਂ ਧੰਨ ਗੁਰੂ ਨਾਨਕ ਕਿੱਥੇ, ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਧੰਨ ਗੁਰੂ ਨਾਨਕ ਕਰਨਾ, ਇਸ ਕਰਕੇ ਦਾਸ ਬੇਸ ਬਣਾ ਰਿਹਾ, ਫਿਰ ਅਸੀਂ ਕਿਉਂ ਇਹ ਕਰਨ ਲੱਗਾ, ਕਿਉਂ ਕਰਨਾ ਆ। ਧੰਨ ਧੰਨ ਗੁਰੂ ਨਾਨਕ ਸਮਦਰਸੀ, ਧੰਨ ਮੀਨਸ ਗ੍ਰੇਟ, ਵੱਡਾ ਵੱਡਾ, ਧੰਨ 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 ਗੁਰੂ ਨਾਨਕ। ਹੁਣ ਇਹਦੇ ਵਿੱਚ ਨਹੀਂ ਭਾਈ ਵੀਰ ਸਿੰਘ ਗਰ ਫੀਲਿੰਗ ਦੀ ਗੱਲ, ਥੋੜ੍ਹਾ ਸੀ ਫੀਲਿੰਗ ਹੋ ਜਿਹੜਾ ਵੱਧ ਤੋਂ ਵੱਧ ਨਹੀਂ ਸਾਡੇ ਅੰਦਰ ਫੀਲਿੰਗ ਹੋ ਕੇ ਫਿਰ ਅਸੀਂ ਜਾਪ ਕਰੋਗੇ ਤਾਂ ਫਿਰ ਤੁਸੀਂ ਤੁਹਾਨੂੰ ਕਿੰਨਾ ਇੰਜੋਇਮੈਂਟ ਮਿਲੂਗਾ। ਹੁਣ ਇਹਦੇ ਵੈਸੇ ਤੁਸੀਂ ਥੋੜ੍ਹਾ ਜਿਹਾ ਇਹਨੂੰ ਵਿਜੁਅਲਾਈਜ਼ ਵੀ ਕਰਨਾ ਆ। ਇਹ ਭਾਈ ਵੀਰ ਸਿੰਘ ਦੇ ਬੁੱਕ ਗੁਰਮੁਖ ਸਿੱਖਿਆ ਵਿੱਚੋਂ ਗੱਲ ਲਿਖੀ ਹੋਈ ਆ। ਆਪਣੇ ਮਨ ਅੱਖਾਂ ਬੰਦ ਕਰ ਲਓ, ਫਿਰ ਕਲੋਜ਼ ਯੂਰ ਆਈਜ਼, ਸੀਨ ਬਣਾਓ ਸਮੁੰਦਰ, ਓਸ਼ਨ, ਸਮੁੰਦਰ ਦਿਸਦਾ ਆ, ਬਹੁਤ ਵੱਡਾ ਸਮੁੰਦਰ ਆ। ਅੱਖਾਂ ਮੀਟ ਕੇ ਆਪਣੇ ਮਨ ਵਿੱਚ ਫੋਟੋ ਬਣਾਓ, ਬਹੁਤ ਵੱਡਾ ਸਮੁੰਦਰ ਆ, ਓਸ਼ਨ ਆ। ਤਾਂ ਉਸ ਸਮੁੰਦਰ ਦੇ ਵਿੱਚ ਇੱਕ ਬੇੜੀ ਆ, ਇੱਕ ਬੋਟ ਆ, ਛੋਟੀ ਜਿਹੀ ਬੋਟ ਬੇੜੀ ਆ। ਠੀਕ ਆ ਜੀ, ਸੀਨ ਬਣਾ ਲਓ ਆਪਣੇ ਮਨ ਵਿੱਚ, ਫੋਟੋ ਬਣਾ ਲਓ, ਛੋਟੀ ਜਿਹੀ ਬੋਟ ਆ, ਵੱਡਾ ਵੱਡਾ ਸਾਰਾ ਸਮੁੰਦਰ ਆ। ਹੁਣ ਇਹ ਹੁਣ ਫੀਲ ਕਰਨਾ, ਸਮੁੰਦਰ ਵੱਡਾ ਆ ਜਾਂ ਬੇੜੀ ਵੱਡੀ ਆ? ਸਮੁੰਦਰ ਵੱਡਾ, ਬੋਟ ਨਾਲੋਂ ਸਮੁੰਦਰ ਵੱਡਾ। ਹੁਣ ਫੀਲ ਕਰੋ, ਮੇਰੇ ਪਾਪ ਵੱਡੇ ਆ ਜਾਂ ਗੁਰੂ ਨਾਨਕ ਦੀ ਨਜ਼ਰ ਵੱਡੀ ਆ? ਮੇਰੇ ਪਾਪ, ਮੇਰੇ ਗਲਤੀਆਂ, ਮਾਈ ਸਿੰਸ, ਉਹ ਵੱਡੇ ਆ ਜਾਂ ਗੁਰੂ ਨਾਨਕ ਦੀ ਨਦਰ, ਗੁਰੂ ਨਾਨਕ ਗ੍ਰੇਸ, ਗੁਰੂ ਨਾਨਕ ਬਲੈਸਿੰਗਸ ਵੱਡੇ ਆ? ਫੀਲ ਕਰੋ ਕਿੰਨਾ ਵੱਡਾ ਤੁਹਾਡੇ 'ਚ ਫੀਲਿੰਗ, ਗੁੱਡ ਫੀਲਿੰਗ ਆ ਗਈ, ਸਕੂਨ ਮਿਲ ਜਾਂਦਾ ਕਿ ਯਾਰ ਫਿਰ ਮੇਰਾ ਗੁਰੂ ਨਾਨਕ ਕਿੰਨਾ ਵੱਡਾ ਆ। ਇੱਕ ਸੈਕਿੰਡ ਐਗਜ਼ਾਮਪਲ, ਬੱਚੇ ਨੂੰ ਡਰ ਆ ਰਿਹਾ, ਬੱਚੇ ਨੇ ਗਾਰਡਨ ਪਿੱਛੇ ਜਾਣਾ, ਘਰ ਹਨੇਰਾ, ਥੋੜ੍ਹਾ ਜਿਹੜਾ ਸ਼ਾਮਾਂ ਦੀ ਵੇਲਾ ਆ ਗਿਆ, ਹਨੇਰਾ ਆ ਗਿਆ, ਬੱਚਾ ਬਾਹਰ ਜਾਣਾ ਚਾਹੁੰਦਾ ਤਾਂ ਬੱਚਾ ਕਹਿੰਦਾ ਪਾਪਾ ਮੈਂ ਡਰਦਾ ਆ। ਕਹਿੰਦੇ ਕੀ ਗੱਲ? ਕੋਈ ਕਹਿੰਦੇ ਪੁੱਤ, ਕਹਿੰਦੇ ਹਨੇਰਾ ਆ ਗਿਆ, ਹਨੇਰਾ, ਮੈਨੂੰ ਦਿਸਦਾ ਨਹੀਂ, ਮੈਨੂੰ ਡਰ ਆ। ਪਾਪਾ ਆਈ, ਪਾਪੇ ਦੀ ਉਂਗਲ ਫਰੀ, ਤਾਂ ਬਾਹਰ ਜਾ ਕੇ ਉਹਨੇ ਆਪਣਾ ਬਾਹਰ ਜੋ ਸਮਾਨ ਉਹਦਾ ਹੈਗਾ ਸੀ ਬਾਹਰ, ਉਹਨੇ ਲੈ ਕੇ ਅੰਦਰ ਘਰ ਵਿੱਚ ਲਿਆ ਦਿੱਤਾ। ਹੁਣ ਬੰਦਾ ਬੱਚੇ ਨੂੰ ਪੁੱਛੇ, ਪੁੱਤ ਤੂੰ ਅੱਗੇ ਡਰਦਾ ਸੀ, ਬਾਹਰ ਜਾਂਦਾ ਨਹੀਂ ਸੀ, ਹਨੇਰੇ ਤੋਂ ਡਰਦਾ ਸੀ, ਹੁਣ ਤੂੰ ਕਿੱਦਾਂ ਬਾਹਰ ਜਾ? ਕਹਿੰਦਾ ਪਾਪੇ ਦੀ ਉਂਗਲ ਫਰੀ ਸੀ। ਕਹਿੰਦਾ ਫਿਰ ਇਹਦਾ ਮਤਲਬ ਕੀ ਹੋ ਗਿਆ? ਕਹਿੰਦਾ ਪਾਪਾ ਵੱਡਾ ਹੈ ਮੇਰੇ ਨਾਲ, ਜੇ ਪਾਪਾ ਵੱਡਾ ਆ ਤਾਂ ਮੈਨੂੰ ਕੀ ਡਰਨ ਦੀ ਲੋੜ ਆ? ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਰ ਰਾਖੀ ਮੇਰੇ, ਤਾਂ ਸਾਡਾ ਗੁਰੂ ਨਾਨਕ ਸਾਰੇ ਤੋਂ ਵੱਡਾ, ਤਾਂ ਸਾਨੂੰ ਕਿਉਂ ਡਰਨ ਦੀ ਲੋੜ ਆ? ਅਸੀਂ ਚਿੰਤਾ ਕਿਉਂ ਕਰੀਏ, ਡਰੀਏ ਕਿਉਂ? ਕਿੰਨੀ ਵੱਡੀ ਇੱਕ ਫੀਲਿੰਗ ਤੁਸੀਂ ਫੀਲ ਕਰੋ ਜਦੋਂ ਧੰਨ ਗੁਰੂ ਨਾਨਕ ਕਹਿਣਾ, ਇਹ ਹੈਗੇ ਆਪਣੇ ਬਾਪੂ ਦੀ ਉਂਗਲ ਫਰਨੀ, ਸਾਡੇ ਪਿਤਾ ਜੀ ਦੀ ਉਂਗਲ ਫਰਨੀ, ਧੰਨ ਗੁਰੂ ਨਾਨਕ ਕਹਿਣਾ, ਕਹਿੰਦਾ ਵਾਹਿਗੁਰੂ ਜੀ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਤੁਸੀਂ ਸਮੁੰਦਰ ਆ ਤਾਂ ਮੈਂ ਇੱਕ ਬੇੜੀ ਆ,
जिन्निया भी गलती मैं कर बापू जी पिता जी तुसी मेरे गलतियां नालों वड्डे आ। ठीक है जी, फीलिंग थोड़ा जिहा महसूस कर रहे ओके। सो इस करके धन गुरु नानक कहना यह हैगा बुक भाई रघबीर सिंह बीर बंदगी नामा। उस बुक विच पहला दास भी करदा सी इस तरह, ये महीना क दो होए आ बंदगी नामे विचों भाई रघबीर सिंह बीर ने लिखिया सी। थोड़े कमेंट ये ज़्यादा नहीं जाप कर, थोड़े कमेंट वास्ते जस्ट अ फ्यू मिनट्स यहाँ थोड़ा जाप करके थोड़ा स्टार्टिंग बन जाए तो फिर अपना सिमरन करो। बापू की उंगल फड़ के नहीं, पहला गुरु नानक महाराज तू बड़ा मैं तो कुछ नहीं, मैं एक निकम्मा बंदा किद्दां सिमरन कर सकता। चाहुंदा तां हरेक बंदा अपना घर नूं सोहणा बणाउंदा, बंदा कहिंदा यार मैं कित्थों शुरू करा, तां बंदा कहिंदा चलो हुण तां धन गुरु नानक दा हुण सहारा लै, सहारा मीन सपोर्ट लै ली आ, तां हुण तां अपना खान हुण करिए काम अपना। सो हुण असीं सारे धन गुरु नानक जाप करोंगे। सो जिहड़े नवें वीर आ जिहड़े भैणां पाठ उदा नहीं करदे, तुसीं कल्ला धन गुरु नानक दा जाप कर सकदे आ। ਤਾਂ ਵਿੱਚ ਵਿੱਚ ਜਿਹਨਾਂ ਨੂੰ ਗੁਰਬਾਣੀ ਥੋੜ੍ਹੀ ਜ਼ਿਆਦਾ ਉਹਨਾਂ ਨੂੰ ਨੌਲੇਜ ਹੈਗੀ ਆ, ਵਿੱਚ ਵਿੱਚ ਅਸੀਂ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ ਇਹ ਲਾਈਨ, ਅਤੇ ਇੱਕ ਹੋਰ ਲਾਈਨ ਹੈਗਾ ਧੰਨ ਧੰਨ ਗੁਰੂ ਨਾਨਕ ਸਮਦਰਸੀ ਜੇ ਨਿੰਦਾ ਉਸਤਤ ਤਰੀ ਤਰਾਂਤ। ਬਾਕੀ ਸਿਰ ਸਮਦਰਸੀ ਮੀਨਸ ਇੱਕ ਦ੍ਰਿਸ਼ਟੀ ਦੇ ਨਾਲ ਸਾਰਿਆਂ ਨੂੰ ਇੱਕੋ ਜਿਹਾ ਮਹਾਰਾਜ ਵੇਖਦੇ ਆ। ਗੁਰੂ ਨਾਨਕ ਸੀਜ਼ ਐਵਰੀ ਵਿਦ ਵਿਦ ਵਨ ਆਏ, ਸਾਰਿਆਂ ਬਰਾਬਰ ਵੇਖਦੇ ਆ। ਜਿੱਦਾਂ ਪ੍ਰਸ਼ਾਦ ਨਹੀਂ ਉਗਦੇ, ਪ੍ਰਸ਼ਾਦ ਦੀ ਗੱਲ ਉਹ ਸੇਮ ਗੱਲ ਉੱਥੇ ਆ ਗਈ ਹੈ। ਮਹਾਰਾਜ ਜਦੋਂ ਬਖਸ਼ਣ ਲਈ ਸਾਰਿਆਂ ਨੂੰ ਬਰਾਬਰ ਇੰਨੀ ਗੱਲ ਆ, ਫਿਰ ਜਿਹੜਾ ਇੱਦਾਂ ਬਹਿ ਗਿਆ, ਜਿਹੜਾ ਹੱਥ ਜੋੜ ਕੇ ਬਹਿ ਗਿਆ ਡੀਕ ਦੇ ਵਿੱਚ, ਤਾਂ ਸੱਚੀ ਗੁਰੂ ਨਾਨਕ ਤੁਹਾਨੂੰ ਦੇਊਗਾ। ਧੰਨ ਧੰਨ ਗੁਰੂ ਨਾਨਕ ਸਮਤਤ ਸੀ ਜਿਨ ਨਿੰਦਾ ਉਸਤ ਤਰੀ ਤਰਾਂਤ। ਨਿੰਦਾ ਤਾਂ ਉਸਤਤ, ਨਿੰਦਿਆ ਸਲਾਂਡ ਉਸਤਤ ਫਰੀਜ਼, ਨਿੰਦਿਆ ਅਤੇ ਉਸਤਤ ਵਿੱਚ ਨਾ ਮੇਰਾ ਗੁਰੂ ਨਾਨਕ ਡੁੱਬਦਾ, ਨਾ ਤੈਨੂੰ ਡੁੱਬਣ ਦੇਊਗਾ, ਨਾ ਮੇਰਾ ਬਾਬਾ ਆਪ ਡੁੱਬਿਆ, ਨਾ ਤੈਨੂੰ ਡੁੱਬਣ ਦੇਊਗਾ। ਕਿੰਨੀ ਵੱਡੀ ਗੱਲ ਆ, ਹੈ ਨਾ। ਸੋ ਅਸੀਂ ਸਾਰੇ ਇਕੱਠੇ ਰਲ ਮਿਲ ਕੇ ਕਰਦੇ ਹਾਂ। ਸੋ ਇਹ ਜੇ ਆਪਣਾ ਤਾਨਪੁਰਾ ਆ, ਥੋੜ੍ਹੀ ਕੁ ਜਿਹੀ ਵੋਲਿਊਮ ਕਰਨ ਲੱਗਾ, ਸੋਰਾ ਜਿਹਾ ਹੋਰ ਫੀਲਿੰਗ ਹੋ ਜਾਵੇ, ਸਾਰੇ ਰਿਲੈਕਸ ਹੋ ਕੇ ਬਹਿ ਜਾਓ, ਤਾਂ ਨਾਲ ਨਾਲ ਜਾਪ ਕਰਦੇ ਆ। ਆਪਣੇ ਜਿਹੜੇ ਹੱਥ ਨਹੀਂ, ਹੱਥ ਕਿਰਪਾ ਕਰਕੇ ਜੋ ਹੈਂਡਸ ਜਿਹੜੇ ਆ ਉਹ ਤੁਸੀਂ, ਜੇ ਤੁਸੀਂ ਆਪਣੇ ਹੱਥ ਜਾਂ ਮੈਨੂੰ ਤਾਂ ਉਹ ਉਹਦੀ ਰੀਸ ਤਾਂ ਮੈਂ ਕਰ ਨਹੀਂ ਸਕਦਾ, ਮੈਂ ਕਾਪੀ ਤਾਂ ਜਿਹੜਾ ਉਹ ਸ਼੍ਰੀ ਲੰਕਨ ਮੁੰਡਾ ਕਰ, ਮੈਂ ਤਾਂ ਧੰਨ ਮੁੰਡਾ ਇੱਦਾਂ ਉਹਨੇ ਘੰਟਾ ਇੱਦਾਂ ਕੁ ਰੱਖੀ ਜਾਣੇ ਹੱਥ ਇੱਦਾਂ, ਤਾਂ ਮੈਂ ਕਿ ਇੰਨਾ ਕੁ ਤਾਂ ਚਲੋ ਸ਼ਾਇਦ ਨਹੀਂ ਹੁੰਦਾ, ਨਹੀਂ ਅਜੇ ਇੰਨੀ ਕਿਰਪਾ, ਪਰ ਇਸ ਤਰ੍ਹਾਂ ਕਰ ਸਕਦੇ ਆ। ਉਹ 'ਚ ਕੀ ਉਹੀ ਗੱਲ ਪ੍ਰਸ਼ਾਦ ਲੈਣ ਵਾਲੀ ਗੱਲ ਮੇਰੀ ਮਨ 'ਚ ਆਉਂਦੀ, ਅਤੇ ਇੱਦਾਂ ਵੀ ਰੈਡੀ ਆ ਜਿਹੜੇ ਕਿਸੇ ਹੱਥ ਦੇ ਕਿ ਰੈਡੀ ਆ ਪ੍ਰਸ਼ਾਦ ਲੈਣ ਵਾਸਤੇ, ਹੱਥ ਇੱਦਾਂ ਆ। ਜੇ ਬੰਦਾ ਜ਼ਿਆਦਾ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਔਖਾ ਲੱਗਦਾ ਤਾਂ ਹੱਥ ਇੱਦਾਂ ਵੀ ਕਰ ਲਓ, ਹੈ ਨਾ, ਤਾਂ ਗੁਰੂ ਕਿਰਪਾ ਕਰੇ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਸਾਰੇ ਨਾਨਾ ਬੋਲਿਓ ਜੀ। ਧੰਨ ਗੁਰੂ ਨਾਨਕ, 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 ਧੰਨ ਧੰਨ ਗੁਰੂ ਨਾਨਕ ਸਮਦਰਸੀ, ਧੰਨ ਧੰਨ ਗੁਰੂ ਨਾਨਕ ਸਮਦਰਸੀ, ਧੰਨ ਧੰਨ ਗੁਰੂ ਨਾਨਕ ਸਮਦਰਸੀ, ਧੰਨ ਧੰਨ ਗੁਰੂ ਨਾਨਕ ਸਮਦਰਸੀ। ਜਿਨ ਨਿੰਦਾ ਉਸਤਤ ਤਰੀ ਤਰਾਂਤ, ਜਿਨ ਨਿੰਦਾ ਉਸਤਤ ਤਰੀ ਤਰਾਂਤ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਦਿਲ ਕਹੋ ਜੀ ਧੰਨ ਗੁਰੂ ਨਾਨਕ, ਸਭ ਤੇ ਵੱਡਾ ਸਤਿਗੁਰੁ ਨਾਨਕ, ਸਭ ਤੇ ਵੱਡਾ ਸਤਿਗੁਰੁ ਨਾਨਕ, ਜਿਨ ਕਲ ਰਾਖੀ ਮੇਰੀ,
जिन कल राखी मेरी। तन तन गुरु नानक, तन तन गुरु नानक, तन तन गुरु नानक, तन तन गुरु नानक। सो ये हैगा अपना पहला स्टेज। ए अपना का टाइम का थोड़ा क्या, इस करके मेरे ख्याल इस तरह करूँगे जी संगति आजाद होवे ता अपना जरा दो स्टेज जे आ, ये पहली स्टेज आ, ता जरा अगली स्टेज आ की करना आ वो असी कल विचार कर लूँगे सेम टाइम ते 3 बजे UK टाइम के हिसाब न कर लूँगे जे आप जी इन्होंने कुछ लाभ मिलिया। सो एक चीज़ मैं कहना भुल गया सी, जदों नहीं बहना आ कई बंदे हो सकते तुसी थक गए बह के तो जा अनकंफर्टेबल फील करते रिलैक्स नहीं फील करते उस वास्ते भाई रघबीर सिंह बीर लिखते सराहना लैके नहीं गद्दी लैके तो गद्दी के उपर बह जाओ। हुण तुरा ध्यान देना गद्दी उपर बहन लगा पर गद्दी के उपर पूरा नहीं बहना, पूरा नहीं बहना, अद्धा शरीर तुसी बहना आ, अद्धा ही बहना आ सिर। हुण देखो सो पूरे सराहने ते नहीं बहना, पूरी गद्दी ते नहीं बहना, हाफ वे अद्धी ते। हुण नोट किया, नोट किया थोड़ा जिहा कदम शरीर उच्चा पिछे हो गया, जो शरीर पिछे उच्चा हो गया तो बंदा स्ट्रेट हो गया। नोट तुसी भी किया होगा या कदम दा भाई साहब लिखते जो जाप करना तो अपना जीरी रीढ़ की हड्डी आ अपनी बैक जीरी आनू सीधी रखनी आ, तो बहुत आम बंदा शरीर ही इदा का हो जाता नैचुरल गल है क्योंकि साड़ी प्रैक्टिस घट होंगी अजक वास्ते। एक गुड स्टैप हों अपने बाहन उच्चे करके नहीं एक बारी स्ट्रैच करके इस तरह करके तो हेठा करके। हाँ इस विच किसे वीर जी कहते वीर जी बंदगी नामे विच दस्या जी, अच्छा हाँ जी बंदगी नामा भाई बीर से ए भाई रघबीर सिंह बीर की किताब आ, तो ये जी किताब आई सिख बुक क्लब .com द इंग्लिश विच भी आ ते पंजाबी दोनों विच ये बुक हैगी आ। तो ऑडियो बुक सब तो सौखा तो ऑडियो यूट्यूब पर जाके तुसी ऑडियो ये सुन 5-5 मिनट के छोटे छोटे क्लिप बने बहुत वधिया, कई 10 मिनट के क्लिप आ तुसी वो सारे वेख सकते सुन सकते हैं। सो इस तरह करके नहीं जो कि तुहाडी वो भी तुहाडा बैक स्ट्रेट हो जाती है, फिर तुसी जाप करो थकोगे घट आ। हुण बस एंडिंग कर लेंदे आ क्योंकि दास नूं जाना पैना आ। सो लास्ट विच जिहड़ी गल आ इस करके फिर तुम ये सवेरे प्रैक्टिकल करके देखियो, तुहाडा होमवर्क आ सारे संगत का जिहड़े वेखदे आ, तां कल नूं 3 बजे UK टाइम सेम जो टाइम अज लाया तो दोबारा कर लूँगे। फिर ये होमवर्क आ हुण कल नूं जदों जिहड़े कदी करदे नहीं तुसीं धन गुरु नानक का जाप करके देखो है ना। ये धन गुरु भैन जी सो वीर जी ये हैगा आ सिख बुक क्लब .com सिख बुक क्लब एक वर्ड आ .com उधर भी बंदगी नामा PDF पा दियो रघबीर सिंह बीर गूगल दे विच आ जूगा ठीक है जी। गुरु कृपा करे। आखिरी जी गल इह तुहाडा होमवर्क सारिआं दा सी, कोशिश करिए बस कल नूं नहीं जिहड़े अपने संगत जिहड़े अमृत वेले नहीं उठदे अमृत नहीं छकिआ गुरु कृपा करे थोड़े जिन्ने कि असीं थोड़ी जिही मेहनत कर लईए है ना, जिहड़ा जिम जांदे मेहनत करदे आ थोड़े इन्नी कि मेहनत कर लईए फिर 5 बजे उठ के नहीं ਜਿਹੜੇ ਨਹੀਂ ਉੱਠਦੇ ਉਹਨਾਂ ਵਾਸਤੇ 5 ਵਜੇ ਤੋਂ ਲੇਟ ਨਾ ਹੋਈਏ। ਜੇ ਇਹ ਨਵਿਆਂ ਵਾਸਤੇ ਆ ਉਹ ਉਹਨਾਂ ਜਿਹਨਾਂ ਨੇ ਪਹਿਲਾਂ ਅਮਰਸ਼ਕ ਕੋਈ 5 ਵਜੇ ਉੱਠਣ ਲੱਗ ਪਣ ਇਹ ਨਵਿਆਂ ਵਾਸਤੇ ਆ। 5 ਵਜੇ ਉੱਠ ਕੇ 5 ਵਜੇ ਉੱਠ ਕੇ ਤੁਸੀਂ ਇਸ਼ਨਾਨ ਕਰੋ, ਨਹਾ ਕੇ ਬਹਿ ਜਾਓ, ਬਹਿ ਕੇ ਥੋੜ੍ਹਾ ਜਾਪ ਕਰੋ ਜਿਸ ਤਰ੍ਹਾਂ ਅਸੀਂ ਕੀਤਾ ਅੱਜ। ਇਹ ਤੋਂ ਅਗਲਾ ਸਟੈਪ ਅਸੀਂ ਕੱਲ੍ਹ ਨੂੰ ਵਿਚਾਰ ਲੂੰਗੇ, ਨੈਕਸਟ ਕੱਲ੍ਹ ਨੂੰ ਐਸ ਵੀ ਅਸੀਂ ਰਲ ਮਿਲ ਕੇ ਕਰੂੰਗੇ। ਤਾਂ ਤੁਸੀਂ ਦੇਖੋ ਤੁਹਾਡੇ 'ਚ ਕੀ ਫੀਲਿੰਗ ਹੈ, ਬੇਸ਼ੱਕ ਤੋਂ ਬਾਅਦ ਸੌਂ ਵੀ ਜਾਓ ਨੋ ਪ੍ਰੋਬਲਮ, 5 ਮਿੰਟ ਕਰਕੇ ਸੌਂ ਜਾਓ ਹੈ ਨਾ, ਪਰ ਕਰੋ ਜ਼ਰੂਰ ਆ। ਉੱਠੋ ਤਾਂ ਜਰੋ ਉੱਦਮ ਕਰੋ, ਸ਼ਰਮ ਮਿਹਨਤ ਮਿਹਨਤ ਕਰੀਏ ਤਾਂ ਸੱਚੀ ਅਸੀਂ ਅੰਦਰ ਆਪਣਾ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰੀਏ। ਇੰਨੀ ਸਟ੍ਰੈਸ ਇੰਨੀ ਵੱਧ ਰਹੀ ਹੈ ਦੁਨੀਆ ਵਿੱਚ, ਲੋਕ ਮੈਂਟਲ ਤੌਰ 'ਤੇ ਅਪਸੈਟ ਵੀ ਹੋ ਰਹੇ ਆ, ਲੋਕ ਲੋਨੀ ਫੀਲ ਕਰਦੇ ਆ, ਇਕੱਲਾਪਣ ਮਹਿਸੂਸ ਕਰ ਰਹੇ ਆ, ਬਹੁਤ ਲੋਕ ਕਿਸਮ ਤਰ੍ਹਾਂ ਤਰ੍ਹਾਂ ਦੇ ਚੀਜ਼ਾਂ ਕਰਕੇ ਲੋਕ ਤੰਗ ਆ। ਤਾਂ ਕਿੰਨਾ ਵਧੀਆ ਸੀ ਮਾਰ, ਕਿੰਨਾ ਸੰਪਤ ਤੂੰ ਖੁਸ਼ ਰਹਿ, ਥੋੜ੍ਹਾ ਜਿਹੀ ਮਿਹਨਤ ਕਰੀਏ ਤਾਂ ਅਸੀਂ ਮਰਦ ਖੁਸ਼ੀਆਂ ਲੈ ਸਕਦੇ ਹਾਂ। ਸੋ ਇਹ ਕੱਲ੍ਹ ਵਾਸਤੇ ਹੋਮਵਰਕ ਆ। ਸੋ ਇੱਕ ਅਸੀਂ ਇਸ਼ਨਾਨ ਕਰਕੇ ਬਹਿ ਕੇ ਜਿਹੜੇ ਆਪਣੇ ਵੀਰਾਂ ਨੇ ਭੈਣਾਂ ਨੇ ਅੰਮ੍ਰਿਤ ਨਹੀਂ ਛਕੇ ਸਿਰ ਢੱਕ ਲਈਏ ਨਾ, ਸਿਰ ਢੱਕ ਕੇ ਆਪਣੇ ਬਹਿ ਕੇ ਫਿਰ ਇਹ ਤੇ ਹੇਠਾਂ।
ਹੁਣ ਇਹ ਲਾਸਟ ਚੀਜ਼ ਆ ਫਿਰ ਆਪਣਾ ਟਾਈਮ ਹੋ ਗਿਆ। ਇਹ ਜਿੱਦਾਂ ਲੋਈ ਆ ਇਹ ਰਜਾਈ ਵੀ ਤੁਸੀਂ ਵਰਤ ਸਕਦੇ ਆ ਰਜ ਜਿੱਦਾਂ ਨਹੀਂ ਜਿਨ੍ਹਾਂ ਦੀ ਬੈਕ ਦੀ ਪ੍ਰੋਬਲਮ ਆ ਕਹਿੰਦੇ ਫਿਰ ਮੇਰੀ ਢੋਹੀ ਦੁੱਖਣ ਲੱਗ ਪੈਂਦੀ ਬੈਕ ਦੁੱਖਣ ਲੱਗ ਪੈਂਦੀ ਆ ਉਹਨਾਂ ਵਾਸਤੇ ਇੱਕ ਬੇਨਤੀ ਆ। ਹੁਣ ਇਹ ਹੈਗੀ ਲੋਈ, ਲੋਈ ਲੈ ਕੇ ਤਾਂ ਲੋਈ ਨੂੰ ਇੱਦਾਂ ਠੀਕ ਆ ਜੀ ਲਪੇਟ ਲਿਆ ਇੱਦਾਂ ਦੂਜੇ ਨੂੰ ਇੱਦਾਂ ਲਪੇਟ ਲਓ, ਸੀਟ ਦੀ ਸੀਟ ਸਪੋਰਟ ਦੀ ਸਪੋਰਟ ਢੋਲ ਆਉਣ ਦੀ ਬਹਿਣ ਲੋਲ। ਭਾਈ ਰਘਵੀਰ ਸਿੰਘ ਵੀਰ ਲਿਖਦੇ ਬੰਦਗੀ ਨਾਮੇ 'ਚ ਕਹਿੰਦੇ ਢੋਲ ਆ ਕੇ ਨਹੀਂ ਬਹਿਣਾ ਸਿਮਰਨ ਕਰਨ ਲੱਗੇ। ਸੋ ਇੰਨੀ ਕੁ ਮੈਨੂੰ ਬੜਾ ਔਖਾ ਜਿਹਾ ਲੱਗਿਆ, ਮੈਂ ਕਹਿੰਦਾ ਸੀ ਤਾਂ ਉਹ ਹੀ ਗੱਲ ਹੋ ਗਈ ਬੰਦਾ ਨੀਂਦ ਵੀ ਆ ਜਾਂਦੀ ਆ, ਅਸੀਂ ਪਤਾ ਨਹੀਂ ਸਿਮਰਨ ਕੀਤੇ ਸੁੱਤੇ ਰਹਿ ਗਏ। ਤਾਂ ਜਦੋਂ ਅਸੀਂ ਥੋੜ੍ਹਾ ਸੀਰੀਅਸ ਲੈ ਕੇ ਨਹੀਂ ਬੈਠਕੇ ਤਾਂ ਆਪ ਜੀ ਨੂੰ ਵੀ ਗੁੱਡ ਫੀਲਿੰਗ ਹੋਊਗੀ। ਸੋ ਇਸ ਤਰ੍ਹਾਂ ਅਸੀਂ ਬਹਿ ਜਾਈਏ, ਹੁਣ ਬਿਲਕੁਲ ਇੱਦਾਂ ਲੱਗਦਾ ਨਹੀਂ ਹੁਣ ਸੀਟ ਦੀ ਲੋੜ ਹੀ ਨਹੀਂ, ਢੋਲ ਆਉਣ ਦੀ ਲੋੜ ਹੀ ਨਹੀਂ, ਪਿੱਛੇ ਤਾਂ ਕੁਛ ਨਹੀਂ ਮੇਰੇ। ਸੋ ਇਹ ਗੁੱਡ ਇੱਦਾਂ ਹੋ ਸਕਦਾ ਜੇ ਠੰਡ ਨਾ ਹੋਵੇ, ਜੇ ਠੰਡ ਹੋਵੇ ਹੋ ਸਕਦਾ ਜਿੱਥੇ ਤੁਸੀਂ ਰਹਿ ਰਹੇ ਆ ਉੱਥੇ ਥੋੜ੍ਹਾ ਜਿਹਾ ਵੈਦਰ ਦੇ ਹਿਸਾਬ ਨਾਲ ਠੰਡ ਹੋਵੇ, ਤਾਂ ਕਈ ਵਾਰੀ ਮੈਨੂੰ ਇੱਦਾਂ ਵੀ ਚੰਗਾ ਲੱਗਦਾ ਇੱਕ ਹੋਰ ਤੁਸੀਂ ਲੋਈ ਜਾਂ ਸ਼ੋਲ ਲੈ ਕੇ ਤਾਂ ਤੁਸੀਂ ਆਪਣੇ ਉੱਪਰ ਵੀ ਇਸ ਤਰ੍ਹਾਂ ਕਰਕੇ ਨਹੀਂ ਇਸ ਤਰ੍ਹਾਂ, ਤਾਂ ਉਹਦੇ ਵਿੱਚ ਵੀ ਗੁੱਡ ਫੀਲਿੰਗ ਆਉਂਦੀ ਆ, ਬੰਦਾ ਥੋੜ੍ਹਾ ਹੋਰ ਰਿਲੈਕਸ ਦੇ ਤੌਰ 'ਤੇ ਹੋ ਜਾਂਦਾ, ਥੋੜ੍ਹੀ ਇਕਾਗਰਤਾ ਵੱਧ ਜਾਂਦੀ ਆ। ਇਹ ਤੁਸੀਂ ਆਪ ਕਰਕੇ ਵੇਖਣਾ ਤੁਹਾਡਾ ਮਨ ਕਿੱਥੇ ਟਿਕਦਾ, ਗੱਲ ਤਾਂ ਮਨ ਟਿਕਾਉਣ ਦੀ ਗੱਲ ਹੈ ਜਿੱਥੇ ਤੁਸੀਂ ਕੰਫਰਟੇਬਲ ਫੀਲ ਕਰਦੇ, ਠੀਕ ਆ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਤਾਂ ਕੱਲ੍ਹ ਨੂੰ ਆਪਣਾ ਸੈਕਿੰਡ ਸਟੈਪ ਹੋਵੇਗਾ, ਫਿਰ 10 ਪਾਰਟ ਸਟੈਪ ਹੋਣਗੇ। ਸੋ ਇਹ ਅੱਜ ਦਾ ਧੰਨ ਗੁਰੂ ਨਾਨਕ ਦਾ ਹੋ ਗਿਆ, ਬੇਸ ਸਿਮਰਨ ਕਿਉਂ ਕਰਨਾ, ਤਾਂ ਧੰਨ ਗੁਰੂ ਨਾਨਕ ਦਾ ਜਾਪ, ਧੰਨ ਗੁਰੂ ਨਾਨਕ ਨੂੰ ਕਿਉਂ ਚੇਤੇ ਕਰਨਾ, ਗੁਰੂ ਨਾਨਕ ਕਿਉਂ ਵੱਡਾ ਆ, ਠੀਕ ਹੈ ਜੀ। ਧੰਨ ਧੰਨ ਗੁਰੂ ਨਾਨਕ ਸਮਦਰਸ਼ੀ ਜਿਨ ਦੋਸਤ ਤਰੀ ਤਰਾਂ, ਗੁਰੂ ਸਾਹਿਬ ਕਿਰਪਾ ਕਰਨ, ਧੰਨ ਗੁਰੂ ਨਾਨਕ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਜੇ ਕਿਸੇ ਨੇ ਕੋਈ ਸਵਾਲ ਪੁੱਛਣੇ ਆ ਜੋ ਨਹੀਂ ਕਵਰ ਹੋ ਚੁੱਕੇ ਤਾਂ ਤੁਸੀਂ ਕਿਰਪਾ ਕਰਕੇ ਦਾਸ ਨੂੰ ਪ੍ਰਾਈਵੇਟ ਮੈਸੇਜ ਬਾਅਦ 'ਚ ਭੇਜ ਸਕਦੇ ਆ। ਤਾਂ ਜੇ ਭਾਈ ਰਘਵੀਰ ਸਿੰਘ ਵੀਰ ਦੇ ਯੂਟਿਊਬ 'ਤੇ ਤੁਸੀਂ ਉੱਦਾਂ ਪਾ ਦਿਓ ਰਘਵੀਰ ਸਿੰਘ ਵੀਰ, ਤਾਂ ਉਹ ਉਹ 'ਚ ਕੱਲਾ ਉਹ ਹੀ ਪਾ ਦਿਓ, ਕੱਲਾ ਭਾਈ ਰਘਵੀਰ ਸਿੰਘ ਵੀਰ, ਉਹ ਛੋਟੇ ਛੋਟੇ ਕਲਿਪਸ ਆ ਜਾਊਗਾ। ਭਾਈ ਵੀਰ ਸਿੰਘ ਦੇ ਬੜੇ ਸੋਹਣੇ ਸਿਮਰਨ ਬਾਰੇ ਵੀ ਹੈਗੇ ਆ, ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੇ ਵੀ ਹੈਗੇ ਆ ਸਿਮਰਨ ਬਾਰੇ, ਤਾਂ ਹੋਰ ਵੀ ਜਿਹੜੇ ਗੁਰਮੁਖ ਪਿਆਰੇ ਰੂਹਾਂ ਹੈਗੀਆਂ ਉਹਨਾਂ ਦੇ ਵੀ ਵਿਚਾਰ ਹੈਗੇ। ਭੁੱਲ ਚਿੱਖੇ ਵਾਹ ਕਰਨੀਆਂ, ਪਿਆਰ ਨੱਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।